जस्ट देख रहे हो तुसीं, मैं केपी सिंह, अज दा मुद्दा वे तुहाडा सब दा स्वागत करदा। पंजाब दे विच चोण मुद्दा की होवे, इस ते बहुत सारे सवाल हो सकते हैं, पर पंजाब दे विच बिजली सस्ती होनी चाहिए, इस ते कोई सवाल नहीं है। सारा दा इक्को ही सवाल है कैप्टन अमरिंदर सिंह नूं, पंजाब दे मुख्यमंत्री नूं, पंजाब सरकार नूं, कि बिजली सस्ती करो। उस सवाल दा जवाब कैप्टन अमरिंदर सिंह दी सरकार ने दित्ता, उह जवाब तुहानूं किन्ना पसंद आया, किन्ना नहीं पसंद आया, उस विच राहत किन्नी है, राजनीति किन्नी है, सारे सवाल होने चाहिए है। नवे टैरिफ है जिहड़े तुहाडे लई अनाउंस कर दिते गए, फैसला लै लिया गया, 1 जून तो यह दरां लागू हो जाणगियां, पर सियासत नूं, विरोधी सियासत नूं, यह दरां रास नहीं आ रही। पंजाब की जनता नूं रास आ रही कि नहीं आ रही, सवाल यही है। तो वड्डा सवाल यह भी है कि कैप्टन अमरिंदर सिंह की अगवाई विच अगली बार कांग्रेस चोणां लड़ेगी कि नहीं लड़ेगी, बहुत सारे सवाल है। तो चोण वरा शुरू हो चुक्या, इस दे विचाले करंट आ चुक्या, तो इस करंट के विचाले बिजली दरां ते कट लगाया गया। साडा सवाल इक होगा कि झटके तो बचणगे कैप्टन। तुहानूं पॉइंटर दस दिए फटाफट, तो उस तो बाद खास मेहमान साडे मौजूद होणगे। बिजली बिल अते 2022 बिल ते 2022 दा कनैक्शन की है, वह समझण दी कोशिश करांगे। पंजाब विच घरेलू बिजली सस्तीकरण का फैसला किया गया, कि दर वो सारियां तुहानूं दस जावांगे। नाल सूबे भर में 1 जून तो यह दर नवीं लागू हो जाएगी। 0 तो 300 यूनिट तक किलोवाट दे लोड मुताबक फैसले किए गए, 2 किलोवाट तक किन्ना तुहानूं फर्क पवेगा, 2 तो 7 किलोवाट तक किन्ना फर्क पवेगा, बहुत सारे सवाल है। ये गरीब वर्ग को ध्यान में रखदे राय दी गई है, सवाल खड़ा किया जा रहा है। बिजली दरां विच कीती कटौती तो मिडल क्लास खुश नहीं है, यह भी सवाल आ रहे हैं। क्रॉस सबसिडी के मामले पर भी सवाल उठ रहे हैं, बिजली के बिलों में कटौती है, तो सूबे की सियासत तप चुकी है। विरोधियों ने सवाल चुके है, वो कहते 2022 लई चाल हो जाएगी फेल, ये कह रहे हैं कैप्टन अमरिंदर सिंह। तो इस मुद्दे से चर्चा करांगे, खास मेहमान साडा मौजूद है डॉक्टर पहला गर्ग। अक्सर तुसीं इन्हां नूं साडा टीवी डिबेट में देखते हो, पर इस मुद्दे पर भी इन्हां बहुत ज़्यादा स्टडी है, इस करके सद्या एक्टिविस्ट ने डॉक्टर गर्ग ने। एक कल्ला कल्ला अक्षर पढ़िया तो दिल्ली मॉडल नाल इसकी चर्चा करनी चाहिए कि नहीं करनी चाहिए, दिल्ली की इकॉनमी तो पंजाब की इकॉनमी के नाल नाल पंजाब का खेतीबाड़ी मॉडल है जिहड़ा, उस दे नाल दिल्ली का कंपैरिजन होना चाहिए करना चाहिए। पूरे देश में बाकी सूबे का क्या हाल है, उससे कंपैरिजन होना होना चाहिए कि नहीं होना चाहिए, डॉक्टर गर्ग तो समझने की कोशिश करेंगे। डॉक्टर पहला गर्ग सर, बहुत स्वागत है सर थोड़ा। शुक्रिया जी, बहुत बहुत सत श्रीकाल जी। डॉक्टर गर्ग सर, पहला सवाल यही है, बिजली सस्ती की गई है, सरकार कहती बहुत वड्डी राहत दिती है, इसका स्वागत करिए जां इससे सियासत करिए? देखो सियासत हर गल तो होनी चाहिए है, पर जिहड़ा जिन्नी कु सस्ती करी है उन्नी को कहिंदे भी जिन्ना मिले उन्ना ही सही। असल च की है कि हर साल जिहड़ा इलैक्ट्रिसिटी रेगुलेटरी अथॉरिटी है वो 1 जून तो लैके 31 मई तक, अगले साल 31 मार्च तक, अगले साल की तक टैरिफ अनाउंस करती है। वो पिछले साल भी करया, उदू पिछले साल भी करया, हुण भी करया, करने करना सी। ते वो बेसिकली तो हुण पंजाब सरकार तो वो को पलीड कर दी है, लगन आपां नूं लगदा भी पंजाब सरकार ने, पंजाब सरकार उहदा पलीड कर दी है, असैप्ट या ना असैप्ट करना वो अथॉरिटी ने होंदा है। उन्हें ये असैस करना होंदा है कि इन्हां दी एग्रीगेट रेवन्यू रिक्वायरमेंट किन्नी है, ARR उहनूं कहिंदे ने, बिल्कुल ठीक है, ते इन्हां दा APR किन्ना है, एनुअल परफॉर्मेंस रिपोर्ट, ते वो सारा कुछ देख के वो तय करते ने वख-वख कंज्यूमरां नूं, वख-वख जिन्ना उन्होंने लोड लिया होया है, कंज्यूमर की कैटेगरियां वखरिया ने, वो गांह हरेक कैटेगरी लोड भी वखरा वखरा है। सो पिछले साल 50 किलोवाट तक जिहड़ा लोड सी उन्हां नूं ये राहत दिती गई सी 50 पैसे यूनिट की, 50 किलोवाट दिती उही सी 100 यूनिट तक, फिर 101 तो लैके 300 यूनिट तक, पर लोड ज़्यादा सी। ऐतकी लोड जिहड़ा 2 किलोवाट तक जिहड़ा लोड है उसनों 1 रुपया दिता गया है 100 यूनिट तक, 101 तो 300 तक दिते गए ने 50 पैसे। तो जिन्हों का लोड 2 तो 7 किलोवाट है उसके विच उन्हें दिता गया ने 75 पैसे 100 यूनिट नू, ते अगले नू 50 ही ने उही 101 तो लैके 300 नू। बाकी जिहड़ियां कैटेगरियां ने, कोई बल्क सप्लाई है, कोई अपनी इंडस्ट्रियल सप्लाई है, फिर वो इंडस्ट्रियल सप्लाई जिहड़ी है हाई लो मीडियम जिहड़ियां हैगियां ने इंडस्ट्रीज उन्हां नू है, तो कमर्शियल सप्लाई है, इन सारिया नॉन रेजिडेंशियल NRS कहने, इन सारे सप्लाईज के उत्ते जिमें इंडस्ट्री कोई चेंज नहीं करी इन्होंने, उद्देश भी अगों इंडस्ट्री में यह होंगे कि जे तुम जिन्ना थोड़ा थ्रेशहोल्ड है उदू ज़्यादा यूज करते हो तो कोई सबसिडी दी जाती है, जो पुराना उही कंटिन्यू करे। एक वड्डी जिहड़ी पंजाब दे विच जिहड़ी गल आ रही है वो आंदे वे एग्रीकल्चर जिहड़ी पावर है
उस नूं सप्लाई दे उत्ते सबसिडी का जिहड़ा क्वेश्चन है वो काफ़ी आउंदा है। पिछले साल इन्होंने जिहड़ा उहदे च करिया सी वाधा उहदे नाल 17 करोड़ तो घट के जिहड़ी सी ओह 14 रह गई सी, एच की 14 तो 12 रह गया जिहड़ा ये कहिंदे ने वी साडा जिहड़ा लॉस सीगा वह घटाया। एक्चुअली तकरीबन 32,000 करोड़ ਇਹਦੀ ਐਗਰੀਗੇਟ ਜਿਹੜਾ ਖਰਚਾ ਇਹਨਾਂ ਦਾ ਇਲੈਕਟ੍ਰਿਸਿਟੀ ਬੋਰਡ ਦਾ ਉਹ ਆ ਜੀ 11-12 ਕਰੋੜ ਦਾ ਕਹਿੰਦੇ ਨੇ ਘਾਟਾ ਪੈਂਦਾ। ਸੋ ਇਹ ਸਾਰੀਆਂ ਜਿਹੜੀਆਂ ਮੁੱਢਲੀਆਂ ਫਿਗਰਸ ਨੇ ਆਪਾਂ ਜਿਹੜੀਆਂ ਜੇ ਆਪਾਂ ਦੇਖਦੇ ਹਾਂ ਇਹਦੇ ਵਿੱਚ ਵੱਡੇ ਦੋ ਸਵਾਲ ਨੇ। ਇੱਕ ਤਾਂ ਅਸੀਂ ਜਦ ਕੰਪੇਅਰ ਕਰਦੇ ਹਾਂ ਵੀ ਫਲਾਣਾ ਕਰਨਾਟਕਾ ਨੇ ਆਹ ਕਰਤਾ ਜੀ, ਕੇਰਲਾ ਨੇ ਆਹ ਕਰਤਾ ਜੀ, ਦਿੱਲੀ ਨੇ ਆਹ ਕਰਤਾ ਜੀ, ਪੋਲੀਟੀਸ਼ੀਅਨ ਨੂੰ ਇਹ ਗੱਲ ਦੇ ਉੱਤੇ ਦੇਖਣ ਦੀ ਜਿਹੜੀ ਹੈਗੀ ਆ ਇਹ ਇਹ 'ਚ ਕੋਈ ਸ਼ੱਕ ਨਹੀਂ ਹੈ ਕਿ ਸਾਨੂੰ ਦੂਜੇ ਸੂਬਿਆਂ ਨਾਲ ਮੁਕਾਬਲਾ ਕਰਨਾ ਹੁੰਦਾ ਹੈ। ਪਰ ਹਰ ਸੂਬੇ ਦੀ ਆਪਣੀ ਆਪਣੀ ਇੱਕ ਡਾਇਨਾਮਿਜ਼ਮ ਵੀ ਹੈ, ਹਰ ਸੂਬੇ 'ਚ ਆਪਣਾ ਆਪਣੀਆਂ ਉਹਦੀਆਂ ਸੀਮਾਵਾਂ ਨੇ ਅਤੇ ਆਪਣੀਆਂ ਆਪਣੀਆਂ ਉਹਨਾਂ ਦੀਆਂ ਤਾਕਤਾਂ ਨੇ, ਉਹਦੇ ਹਿਸਾਬ ਨਾਲ ਵੀ ਦੇਖਣਾ ਹੁੰਦਾ। ਜੇ ਮੈਂ ਪੰਜਾਬ ਦਾ ਪਹਿਲਾਂ ਦੇਖਾਂ, ਦਿੱਲੀ 'ਚ ਆਪਾਂ ਆਉਂਦੇ ਹਾਂ ਬਾਅਦ 'ਚ, ਦਿੱਲੀ 'ਚ ਪਿਛਲੇ ਸਾਲ ਵੀ ਉਹਨਾਂ ਨੇ ਜ਼ਿਆਦਾ ਦਿੱਤਾ ਸੀਗਾ ਅਤੇ ਦਿੱਲੀ ਦਾ ਜਿਹੜਾ ਹੈਗਾ ਉਹ ਕਹਿ ਲਓ ਵੀ 3 ਕਿਲੋਵਾਟ ਤੱਕ, ਫਿਰ 3 ਤੋਂ 4.5 ਅਤੇ 4.5 ਤੋਂ ਫਿਰ ਆਪਣਾ 6, ਫਿਰ 7 ਤੋਂ ਫਿਰ ਉੱਪਰ, ਇਸ ਤਰ੍ਹਾਂ ਦੇ ਉਹਨਾਂ ਨੇ ਉੱਥੇ ਰਿਲੀਫ ਦਿੱਤੇ ਨੇ। ਸੋ ਜਿਹੜਾ ਸਾਡੇ ਇੱਥੇ ਪੰਜਾਬ ਦੀ ਜਿਹੜੀ ਸਮੱਸਿਆ ਹੈ, ਪੰਜਾਬ ਦੀ ਸਮੱਸਿਆ ਇਹ ਰਿਲੀਫ ਜਿੰਨਾ ਮਰਜ਼ੀ ਕੈਪਟਨ ਦੇ ਲੈ, ਜੋ ਮਰਜ਼ੀ ਕਹਿ ਲੈਣ, ਇਹ ਕਹਿੰਦੇ ਨੇ ਵੀ ਸਾਨੂੰ 682 ਪਿਛਲੇ ਸਾਲ 354 ਕਰੋੜ ਦਾ ਰਿਲੀਫ ਦਿੱਤਾ ਅਤੇ ਜਿਹੜਾ ਸਰਕਾਰ ਕਹਿੰਦੀ ਸੀ ਅਸੀਂ ਦਿੱਤਾ ਕੋਵਿਡ ਦੇ ਦੌਰਾਨ ਹੀ, ਜਿਹੜਾ ਮੈਂ 50 ਕਿਲੋਮੀਟਰ ਤੱਕ ਦੱਸਿਆ ਤੁਹਾਨੂੰ। ਇਸ ਸਾਲ ਕਹਿੰਦੇ 682 ਕਰੋੜ ਕਰੀਬ ਸਾਡਾ, 682 ਕਰੋੜ ਦਾ ਕਰੀਬ ਅਸੀਂ ਬੈਨੀਫਿਟ ਦਿੱਤਾ, ਇਹ ਅੰਦਾਜ਼ੇ ਹੁੰਦੇ ਨੇ, ਕੈਲਕੂਲੇਸ਼ਨਾਂ ਹੁੰਦੀਆਂ ਨੇ ਵਿੱਤ ਦੀਆਂ ਵੀ ਸਾਡਾ ਇੰਨਾ ਖਰਚ ਹੋਊ, ਇੰਨੀ ਬਿਜਲੀ ਕੰਜਮਸ਼ਨ ਉਸ ਦੇ ਉੱਤੇ ਡਿਪੈਂਡ ਕਰਦਾ। ਸੋ ਮੁੱਖ ਰੂਪ ਦੇ ਵਿੱਚ ਜਿਹੜੀ ਬਿਜਲੀ ਦੀ ਸਮੱਸਿਆ ਪੰਜਾਬ ਦੀ, ਉਹ ਸਮੱਸਿਆ ਇੱਕ ਦਿਨ 'ਚ ਨਹੀਂ ਪੈਦਾ ਹੋਈ। ਬਿਜਲੀ ਦੀ ਸਮੱਸਿਆ ਇਸ ਗੱਲ ਦੇ ਉੱਤੇ ਪੈਦਾ ਹੋਈ ਹੈ ਕਿ ਅਸੀਂ ਜਿਹੜਾ ਦੇਸ਼ ਦੀ ਆਜ਼ਾਦੀ ਤੋਂ ਬਾਅਦ ਮਾਡਲ ਸੀ, ਖਾਸ ਕਰਕੇ ਪੰਜਾਬ ਦਾ ਮਾਡਲ ਸੀ, ਜਦ ਭਾਖੜਾ ਡੈਮ ਬਣਿਆ ਸਾਡੇ ਕੋਲ ਇੰਨੀ ਸਰਪਲਸ ਬਿਜਲੀ ਸੀ ਕਿ ਸਾਨੂੰ ਲੱਗਦਾ ਸੀ ਤਾਂ ਕਰਾਂਗੇ ਕੀ ਇੰਨੀ ਦਾ। ਇਸੇ ਕਰਕੇ ਜਿਹੜਾ NFL ਲੱਗਿਆ ਨੰਗਲ ਫਰਟੀਲਾਈਜ਼ਰ ਪਲਾਂਟ, ਉਹ ਹਵਾ 'ਚੋਂ ਨਾਈਟ੍ਰੋਜਨ ਤੋੜ ਕੇ ਡਾਈਮੋਨੀਆ ਬਣਾਉਂਦਾ। ਸੋ ਜਿਹੜਾ ਹਵਾ ਤੋਂ ਤੋੜ ਕੇ ਯੂਰੀਆ ਅਮੋਨੀਆ ਬਣਾਉਣ ਦੀ ਖਾਦ ਦੀ ਫੈਕਟਰੀ ਲਾਈ ਹੈ, ਉਹ ਲਾਈ ਇਸ ਕਰਕੇ ਸੀ ਵੀ ਬਿਜਲੀ ਵਾਪਰ ਹੈ। ਹੁਣ ਆਪਾਂ ਨੂੰ ਪਤਾ ਬਿਜਲੀ ਸਾਡੇ ਕੋਲ ਥੋੜ੍ਹੀ ਆ, ਹਾਲਾਂਕਿ ਉਸ ਤੋਂ ਬਾਅਦ ਅਸੀਂ ਜਿਹੜਾ 3 ਡੈਮ ਵੀ ਬਣਾਤਾ, ਉਸ ਤੋਂ ਬਾਅਦ ਤਲਵਾੜੇ 'ਚ ਵੀ ਅਸੀਂ ਡੈਮ ਬਣਾਤਾ ਹੈ, ਹਾਂਜੀ। ਸੋ ਇਸ ਗੱਲ ਦੇ ਬਾਵਜੂਦ ਅਤੇ ਅਸੀਂ ਇਹ ਮਕੇਰੀਆਂ ਹਾਈਡਰ ਚੈਨਲ ਵੀ ਬਣਾਤਾ ਹੈ, ਅਸੀਂ ਥਰਮਲ ਪਲਾਂਟ ਵੀ 3 ਲਾਏ, ਭਾਵੇਂ ਕਿ ਉਹ 3 'ਚੋਂ 2 ਤਾਂ ਪ੍ਰੈਕਟੀਕਲੀ ਬੰਦ ਹੀ ਨੇ, ਆਪਣਾ ਉਹ ਤਾਂ ਬਾਇੰਡ ਅਪ ਹੀ ਕਰਤਾ ਬਠਿੰਡੇ ਵਾਲਾ, ਤਾਂ ਰੋਪੜ ਵਾਲਾ ਵੀ ਬਾਇੰਡ ਅਪ ਦੀ ਤਿਆਰੀ 'ਚ, ਅਤੇ ਲਹਿਰਾ ਮੁਹੱਬਤ ਦਾ ਵੀ ਹਾਲ ਇਹ ਹੋ ਗਈ ਹੈ। ਸੋ ਅਸੀਂ ਕੀ ਕਰਿਆ ਵੀ ਅਸੀਂ ਆ ਕੇ ਸਾਡੀ ਪਿਛਲੀ ਸਰਕਾਰ ਨੇ ਫੈਸਲਾ ਕਰ ਲਿਆ, ਅਸੀਂ ਤਾਂ ਜੀ ਤੁਹਾਨੂੰ ਬਿਜਲੀ ਵਾਫਰ ਕਰ ਦਿੰਦੇ, ਕਿਉਂਕਿ ਰੋਜ਼ ਕੱਟ ਲੱਗਦੇ ਸੀ, ਦਿੱਕਤ ਆਉਂਦੀ ਸੀ, ਕਦੇ ਹੁੰਦਾ ਵੀ ਰਾਤ ਨੂੰ ਤੁਸੀਂ ਇਲੈਕਟ੍ਰਿਸਿਟੀ ਜਿਹੜੀ ਹੈ ਉਹ ਇੰਡਸਟਰੀ ਚਲਾਏਗੀ, ਦਿਨ ਨੂੰ ਸਾਨੂੰ ਡੋਮੈਸਟਿਕ ਕੰਜਪਸ਼ਨ ਅਤੇ ਦਫ਼ਤਰਾਂ ਅਤੇ ਹੋਰ ਬਿਜਨਸ ਕਮਰਸ਼ੀਅਲ ਵਾਸਤੇ ਲੋੜ ਹੁੰਦੀ ਹੈ। ਉਸ ਤਰੀਕੇ ਨਾਲ ਇੱਦਾਂ ਹੀ ਰਾਤ ਦੇ ਟਿਊਬਵੈੱਲ ਵੀ ਜਿਹੜੇ ਐਗਰੀਕਲਚਰ ਵਾਲੇ ਚਲਾਉਂਦੇ ਸੀ ਉਹ ਵੀ ਉਸ ਪਾਸੇ ਚੱਲਦੇ ਸੀ। ਸੋ ਪਰ ਸਾਡੀ ਡਿਫੀਕਲਟੀ ਇਹ ਆਈ ਕਿ ਅਸੀਂ ਆਪਦੀ ਜਿਹੜੀ ਪ੍ਰੋਡਕਸ਼ਨ ਸੀ ਉਹਦੇ ਸ਼ੇਅਰ ਘਟਾਉਂਦੇ ਗਏ, ਜਿਵੇਂ ਸਾਡਾ 57 ਤੋਂ ਘੱਟ ਕੇ ਸ਼ੇਅਰ 23% ਰਹਿ ਗਿਆ। 57% ਸੀ ਟੋਟਲ ਬਿਜਲੀ ਦੀ ਸਾਡੀ ਪ੍ਰੋਡਕਸ਼ਨ ਦੇ ਵਿੱਚ ਸਟੇਟ ਦਾ ਸ਼ੇਅਰ, ਸਟੇਟ ਜਿਹੜਾ ਆਪਦੇ ਡੈਮਾਂ ਇਹਨਾਂ ਰਾਹੀਂ ਪਾਵਰ ਪਲਾਂਟਸ ਦੇ ਰਾਹੀਂ ਪੈਦਾ ਕਰਦੀ ਸੀ, ਚਾਹੇ ਉਹ ਹਾਈਡਰੋ ਇਲੈਕਟ੍ਰਿਕ ਸੀਗੇ ਚਾਹੇ ਉਹ ਥਰਮਲ ਸੀਗੇ, ਹੋਰ ਤਾਂ ਬਹੁਤੇ ਸਾਡੇ ਕੋਲ ਹੈ ਹੀ ਨਹੀਂ, ਐਵੇਂ ਹੈ ਥੋੜ੍ਹਾ, ਬਾਕੀ ਤਾਂ ਐਵੇਂ ਵਿੰਡ ਐਨਰਜੀ ਅਤੇ ਸੋਲਰ ਐਨਰਜੀ ਬਹੁਤ ਲਿਮਿਟਡ ਹੈ। ਸੋ ਉਹਦੇ ਵਿੱਚੋਂ ਅਸੀਂ ਜਦ 57 ਤੋਂ ਘੱਟ ਕੇ ਅਸੀਂ ਆ ਜਾਂਦੇ ਹਾਂ ਇਹਨਾਂ 27 ਦੇ ਉੱਤੇ, ਤਾਂ ਮੈਨੂੰ ਲੱਗਦਾ ਵੀ ਅਸੀਂ ਕਿਤੇ ਨਾ ਕਿਤੇ ਕਿਸੇ ਗਲਤ ਪਾਸੇ ਨੂੰ ਜਾ ਰਹੇ ਹਾਂ। ਸਾਡਾ ਤਾਂ ਡਿਪੈਂਡੈਂਟ ਸਾਡੀ ਸਰਕਾਰ, ਕਿਉਂਕਿ ਉਹ ਸਿਸਟਮ ਹੈ, ਉਹਦੇ 'ਚ ਇੰਪਲਾਇਮੈਂਟ ਜਨਰੇਟ ਹੁੰਦੀ ਹੈ, ਉਹਦੇ 'ਚ ਅਸੀਂ ਇਨਵਾਇਰਮੈਂਟ ਦਾ ਧਿਆਨ ਰੱਖਦੇ ਹਾਂ, ਉਹਦੇ 'ਚ ਜਿੰਨਾ ਮਰਜ਼ੀ ਲਾੜੀ ਉਹਦੇ 'ਚ ਪ੍ਰੋਫਿਟ ਮੋਟਿਵ ਨਹੀਂ ਹੁੰਦਾ ਜੀ। ਇਸੇ ਤਰ੍ਹਾਂ ਹੀ ਅਸੀਂ ਥਰਮਲ ਦੇ ਉੱਤੇ, ਥਰਮਲ 'ਤੇ ਸਾਡਾ ਜਿਹੜਾ ਸੀ ਉਹਦੇ ਉੱਤੇ ਵੀ ਅਸੀਂ ਬੜਾ ਘਟੇ ਹਾਂ ਅਤੇ 38% ਤੋਂ ਘੱਟ ਕੇ ਥਰਮਲ ਦੇ ਵਿੱਚ ਸਾਡਾ 38% ਸ਼ੇਅਰ ਸੀ, ਜਿਹੜਾ 9% ਰਹਿ ਗਿਆ। ਥਰਮਲ ਤਾਂ ਅਸੀਂ ਬਿਲਕੁਲ ਹੀ ਥੱਲੇ, ਆਪਾਂ ਦੇਖ ਨਹੀਂ ਆ ਬਠਿੰਡੇ ਵਾਲੀ ਤਾਂ ਜਗ੍ਹਾ ਵੀ ਵੇਚਤੀ ਹੈ। ਸੋ ਇਸ ਕਰਕੇ ਅਸੀਂ ਨਾ ਤਾਂ ਆਪਦੇ ਪਲਾਂਟ ਅਪਗ੍ਰੇਡ ਕਰੇ, ਨਾ ਅਸੀਂ ਇਸ ਪਾਸੇ ਗਏ। ਸੋ ਇਹਦੇ 'ਚੋਂ ਮੈਨੂੰ ਐਂ ਲੱਗਦਾ ਹੈ ਵੀ ਜਿਹੜਾ ਵਾਅਦਾ ਕਰਕੇ ਆਏ ਸੀ ਕੈਪਟਨ ਸਾਹਿਬ ਕਿ ਜਿਹੜੇ ਪ੍ਰਾਈਵੇਟਾਂ ਨਾਲ ਇਹਨਾਂ ਨੇ ਠੇਕਾ ਕਰੇ ਹੋਏ ਨੇ, ਜਿਹੜੇ ਸਾਡੇ ਨੈਗੇਟਿਵ 'ਚ ਜਾ ਰਹੇ ਨੇ, ਜਿਹੜੇ ਬਾਕੀ ਗੁਜਰਾਤ 'ਚ ਹੋਰ 'ਚ ਜਿੱਥੇ ਸਮਝੌਤੇ ਹੋਏ ਉਹ ਸਸਤੀ ਬਿਜਲੀ ਸਪਲਾਈ ਕਰਦੇ ਹੋਏ ਉਹਨਾਂ ਹੀ ਫਰਮਾਂ ਵੱਲੋਂ,
ਸਾਡੇ ਮਹਿੰਗੀ ਦੇ ਹੋਏ ਅਸੀਂ ਇਹਨਾਂ ਨੂੰ ਖਤਮ ਕਰਾਂਗੇ ਉਹ ਇਹਨਾਂ ਨੇ ਕਰੀ ਨਹੀਂ ਠੀਕ ਹੈ ਮੈਂ ਇਸੇ ਸਵਾਲ ਤੇ ਵਾਪਸ ਆਉਂਗਾ ਸਰ ਪਾਵਰ ਪਰਚੇਜ਼ ਐਗਰੀਮੈਂਟ ਦਾ ਤੁਸੀਂ ਜ਼ਿਕਰ ਛੇੜ ਲਿਆ ਤੇ ਇਸ ਤੇ ਪੋਲਿਟਿਕਸ ਵੀ ਬਹੁਤ ਹੋਈ ਆ ਪਰ ਪੋਲਿਟਿਕਸ ਦੇ ਵਿਚਾਲੇ ਪਬਲਿਕ ਦਾ ਸਵਾਲ ਹੈ ਕਿ ਪਾਵਰ ਪਰਚੇਜ਼ ਐਗਰੀਮੈਂਟ ਤੁਸੀਂ ਰਿਵਿਊ ਕਿਉਂ ਨਹੀਂ ਕਰ ਪਾ ਰਹੇ ਕੀ ਉਹਨਾਂ ਨੂੰ ਤੁਸੀਂ ਬਦਲ ਸਕਦੇ ਹੋ ਜਿਹੜੇ ਪਹਿਲਾਂ ਐਗਰੀਮੈਂਟ ਹੋ ਚੁੱਕੇ ਬਹੁਤ ਸਾਰੇ ਸਵਾਲ ਹੈ ਜੋ ਐਗਰੀਮੈਂਟ ਦੇ ਵਿੱਚ ਬਦਲਾ ਹੋਊਗਾ ਕਿ ਥਰਮਲ ਪਲਾਂਟ ਦੇ ਵਿੱਚ ਸਾਡਾ ਸ਼ੇਅਰ ਹੈ ਜਿਹੜਾ ਬਾਕੀ ਪ੍ਰੋਡਕਸ਼ਨ ਦੇ ਵਿੱਚ ਸਾਡਾ ਸ਼ੇਅਰ ਹੈ ਜਿਹੜਾ ਸਰਕਾਰੀ ਤੌਰ ਤੇ ਸਾਡੀ ਪ੍ਰੋਡਕਸ਼ਨ ਹੋਣੀ ਚਾਹੀਦੀ ਉਸ ਦੇ ਵਿੱਚ ਅਸੀਂ ਲਗਾਤਾਰ ਘਟਦੇ ਜਾ ਰਹੇ ਹਾਂ ਸਾਡਾ ਮਾਡਲ ਹੈ ਜਿਹੜਾ ਬਿਜਲੀ ਦਾ ਉਹ ਹੈ ਕੀ ਹੈ ਕਰੰਟ ਐਸੇ ਹੀ ਲੱਗ ਰਿਹਾ ਵਾਪਸ ਆ ਰਹੇ ਇੱਕ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਨਵੀਆਂ ਦਰਾਂ ਜਿਹੜੀਆਂ 31 ਮਾਰਚ 2022 ਤੱਕ ਲਾਗੂ ਰਹਿਣਗੀਆਂ ਅਤੇ ਜੇ ਕੋਵਿਡ ਪ੍ਰੋਟੋਕੋਲ ਦੇ ਦੌਰਾਨ ਜਾਂ ਕੋਵਿਡ ਦੇ ਇਸ ਕਾਲ ਦੇ ਦੌਰਾਨ ਜੇ ਇਲੈਕਸ਼ਨ ਇੱਧਰ ਉੱਧਰ ਨਾ ਹੋਏ ਤਾਂ ਅਗਲੀ ਸਰਕਾਰ ਆਉਣ ਤੀਕਰ ਇਹ ਦੌਰਾਨ ਲਾਗੂ ਰਹਿਣਗੀਆਂ ਉਸ ਤੋਂ ਬਾਅਦ ਕੀ ਨਹੀਂ ਕੀ ਹੋਵੇਗਾ ਪਤਾ ਨਹੀਂ ਡਾਕਟਰ ਗਰਗ ਸਾਡੇ ਨਾਲ ਮੌਜੂਦ ਹੈ ਡਾਕਟਰ ਗਰਗ ਸਰ ਜਦੋਂ ਇਲੈਕਸ਼ਨ ਹੋਈਆਂ ਸੀਗੀਆਂ ਉਦੋਂ PPA ਦਾ ਸਵਾਲ ਬਹੁਤ ਵੱਡਾ ਹੋਇਆ ਸੀ ਪਾਵਰ ਪਰਚੇਸ ਐਗਰੀਮੈਂਟ ਦਾ ਇਹ ਕਿਹਾ ਗਿਆ ਸੀਗਾ ਪਿਛਲੀ ਸਰਕਾਰ ਨੇ ਐਗਰੀਮੈਂਟ ਕੀਤੇ ਆ ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਉੱਤੇ ਪ੍ਰੈਸ਼ਰ ਇਹਨਾਂ ਦੇ ਖੁਦ ਲੀਡਰਾਂ ਨੇ ਵੀ ਪਾਇਆ ਉਸ ਦੇ ਬਾਵਜੂਦ ਵੀ ਪਾਵਰ ਪਰਚੇਜ਼ ਐਗਰੀਮੈਂਟ 'ਤੇ ਕੁਛ ਨਹੀਂ ਹੋ ਸਕਿਆ ਵਿਧਾਨ ਸਭਾ ਦੇ ਵਿੱਚ ਪ੍ਰੋਟੈਸਟ ਹੋਏ ਆ ਅਤੇ ਅੱਗੇ ਆਪਦੇ ਪਹਿਰਾਵੇ ਦੇ ਉੱਤੇ ਅਤੇ ਪਿੱਛੇ ਬਿਜਲੀ ਦੇ ਬਿੱਲ ਆ ਕੇ ਸਿਆਸਤਦਾਨ ਉੱਥੇ ਜਾਂਦੇ ਰਹੇ ਆ ਪਰ ਉਹ ਪਹਿਰਾਵੇ ਰਹਿ ਗਏ ਸਰ ਹੋਇਆ ਕੁਛ ਨਹੀਂ ਅੱਜ ਤੱਕ ਡਟ ਕਰ ਦੇਖੋ KP ਜੀ ਤੁਸੀਂ ਬਿਲਕੁਲ ਜਾਇਜ਼ ਸਵਾਲ ਖੜਾ ਕਰਿਆ ਪਰ ਸਾਡੇ ਸਿਆਸਤਦਾਨ ਜਿਹੜੇ ਜਾਂਦੇ ਵੀ ਰਹੇ ਨੇ ਬਿੱਲ ਅੱਗੇ ਲਾ ਕੇ ਪਿੱਛੇ ਲਾ ਕੇ ਰਹੇ ਤਾਂ ਉਸ ਕਰਕੇ ਸਿਆਸਤਦਾਨ ਹੀ ਗਏ ਨਾ ਉਹਨਾਂ ਨੇ ਮੂਵਮੈਂਟ ਤਾਂ ਇਹਦੇ 'ਤੇ ਲਾਂਚ ਹੀ ਨਹੀਂ ਕਰੀ ਸਾਡਾ ਜਿਹੜਾ ਪੰਜਾਬ ਦਾ ਸਿਆਸਤਦਾਨ ਹੈ ਜਿਹੜੀ ਵੀ ਮਰਜ਼ੀ ਪਾਰਟੀ ਦਾ ਹੈ ਉਹ ਲੋਕਾਂ 'ਚ ਤਾਕਤ ਨਹੀਂ ਚਾਹੁੰਦਾ ਅਸਲੀ ਤਾਕਤ ਲੋਕਾਂ ਦੀ ਹੁੰਦੀ ਹੈ ਤੁਸੀਂ ਲੋਕਾਂ ਨੂੰ ਨਾਲ ਲੈ ਕੇ ਮੁਜ਼ਾਹਰੇ ਕਰੋ ਲੋਕਾਂ ਨੂੰ ਨਾਲ ਨਹੀਂ ਲੈ ਕੇ ਕਰਦੇ ਉਹ ਅਸੈਂਬਲੀ 'ਚ ਬੋਲਣਗੇ ਠੀਕ ਹੈ ਉੱਥੇ ਬੋਲਣ ਦੀ ਆਪਣੀ ਮਹੱਤਤਾ ਹੈ ਉਹ ਇੱਦਾਂ ਦਾ ਉਹ ਕਰਨਗੇ ਵੀ ਆਹ ਦੇਖੋ ਜੀ ਅਸੀਂ ਪ੍ਰੋਟੈਸਟ ਕਰਨਗੇ ਪਰ ਉਹ ਪ੍ਰੋਟੈਸਟ ਦੀ ਇੱਕ ਸੀਮਾ ਅਤੇ ਉਹਦਾ ਇੰਪੈਕਟ ਵੀ ਬੜਾ ਸੀਮਿਤ ਪੈਂਦਾ ਕਿਉਂਕਿ ਲੋਕ ਸੋਚਦੇ ਨੇ ਵੀ ਆਪੋਜੀਸ਼ਨ ਤਾਂ ਕਰਨਾ ਹੀ ਕਰਨਾ ਜੋ ਮਰਜ਼ੀ ਕਰੇ ਲੋਕਾਂ 'ਚ ਵੀ ਨਹੀਂ ਇਹ ਇੰਪੈਕਟ ਪਾਉਂਦਾ ਜਦਕਿ ਲੋਕ ਚਾਹੇ ਉਹਨਾਂ ਦਾ ਕੈਡਰ ਹੀ ਆਏਗਾ ਉਹਨਾਂ ਦੇ ਨਾਲ ਬਹੁਤਾ ਪਰ ਫਿਰ ਵੀ ਜੇ ਲੋਕਾਂ ਨੂੰ ਇਕੱਠਾ ਕਰਕੇ ਕਿਉਂਕਿ ਲੋਕਾਂ ਤੋਂ ਡਰਦੇ ਨੇ ਸਾਡਾ ਸਿਆਸਤਦਾਨ ਜਿਹੜੀ ਮਰਜ਼ੀ ਪਾਰਟੀ ਦਾ ਹੈ ਉਹ ਅੱਜ ਲੋਕਾਂ ਨੂੰ ਇਕੱਠੇ ਕਰਕੇ ਸਰਕਾਰ ਦੇ ਜਿਹੜੀਆਂ ਗਲਤ ਨੀਤੀਆਂ ਨੇ ਉਹਦੇ ਖਿਲਾਫ਼ ਲੜਾਈ ਕਰਾਉਣ ਨੂੰ ਤਿਆਰ ਨਹੀਂ ਹੈ ਕਿਉਂਕਿ ਅੰਦਰੋਂ ਸਭ ਦੀਆਂ ਨੀਤੀਆਂ ਇੱਕੋ ਜਿਹੀਆਂ ਨੇ ਤੁਸੀਂ PPA ਦੀ ਗੱਲ ਕਰੀਏ ਆਪਾਂ ਪਿਛਲੇ ਸੈਗਮੈਂਟ 'ਚ ਹੁਣ ਵੀ ਤੁਸੀਂ ਕਰੀ ਹੈ ਇਹਨਾਂ ਨੂੰ ਪਤਾ ਸੀ ਇਹ ਦੱਸਣੇ ਹਰ ਵਾਰੀ ਕਹਿੰਦੇ ਹੁਣ ਆਏ ਸਾਲ ਤੱਕ ਕਰਦੇ ਨੇ ਹੁਣ ਆਹ ਹਰ ਵਾਰੀ ਬਜਟ ਸਪੀਚ 'ਚ ਦਿੰਦੇ ਰਹੇ ਨੇ ਐਤਕੀ ਤੱਕ ਨਹੀਂ ਦਿੱਤਾ ਕਿ ਜੀ ਅਸੀਂ ਇਹਦੇ 'ਤੇ ਬਣਾਵਾਂਗੇ ਕੋਈ ਕਮੇਟੀ ਤੱਕ ਨਹੀਂ ਬਣਾਈ ਤੁਸੀਂ ਰਿਵਿਊ ਜਿਹੜਾ ਤੁਹਾਡਾ ਸਵਾਲ ਪਿੱਛੇ ਤੁਸੀਂ ਥੋੜ੍ਹਾ ਜਿਹਾ ਹਿੰਟ ਮਾਰਿਆ ਸੀ ਮੈਨੂੰ ਵੀ ਕੀ ਹੋ ਸਕਦੇ ਸੀ ਰਿਵਿਊ ਜਿਹੜੇ PPA ਸੀਗੇ ਕੀ ਸਰਕਾਰ ਕੋਲ ਪਾਵਰ ਸੀਗੀ ਰਿਵਿਊ ਕਰਨ ਦੀ ਆਪਾਂ ਮੰਨ ਲਓ ਦੋ ਘੜੀ ਮੈਂ ਬਾਅਦ 'ਚ ਆਉਣਾ ਵੀ ਸੀ ਜਾਂ ਨਹੀਂ ਸੀ ਆਪਾਂ ਮੰਨ ਲਓ ਵੀ ਸਰਕਾਰ ਕੋਲ ਨਹੀਂ ਸੀ ਪਤਾ ਲੱਗਦਾ ਸਰਕਾਰ ਨੂੰ ਪਰ ਸਰਕਾਰ ਦੇਖਦੀ ਤਾਂ ਸਹੀ ਵੀ ਸਾਡੇ ਕੋਲ ਕੀ ਪਾਵਰ ਹੈ ਮੈਂ ਸਰਕਾਰ 'ਚ ਰਿਹਾ ਮੈਨੂੰ ਪਤਾ ਵੀ ਬਹੁਤ ਵਾਰੀ ਜਿਹੜਾ ਪਾਪੂਲਰ ਵਿਲ ਹੁੰਦੀ ਆ ਵਿਆਹ ਕਰ ਦਿਓ ਜਾਂ ਹੋ ਨਹੀਂ ਸਕਦਾ ਉਹ ਜਦ ਅਸੀਂ ਕਾਨੂੰਨ ਦੇਖ ਲਿਓ ਹੋ ਸਕਦਾ ਡਾਟਾ ਕਰਕੇ ਥੋੜ੍ਹਾ ਜਿਹਾ ਮੈਨੂੰ ਐਡ ਔਨ ਕਰ ਲਾ ਤੂੰ ਡਾਟਾ ਕਰਕੇ ਸਾਡੇ ਵੀ ਕੋਈ ਸੋਰਸਸ ਹੁੰਦੇ ਆ ਅਸੀਂ ਉਹਨਾਂ ਰਾਹੀਂ ਪਤਾ ਵੀ ਕਰਾਇਆ ਇੱਕ ਦੋ ਵਾਰੀ ਉਹ ਕਹਿੰਦੇ ਵੀ ਅਸੀਂ ਇਸ ਦਾ ਲੀਗਲ ਪੁਆਇੰਟ ਹੈ ਜਿਹੜਾ ਉਹਦੀ ਚਰਚਾ ਕੀਤੀ ਸੀ ਗੱਲਬਾਤ ਹੋਈ ਸੀ ਪਰ ਉਸ 'ਤੇ ਅਸੀਂ ਅੱਗੇ ਨਹੀਂ ਵੱਧ ਸਕੇ ਉਹ ਕਿਉਂ ਨਹੀਂ ਅੱਗੇ ਵੱਧ ਸਕੇ ਸਰ ਉਸਦਾ ਜਵਾਬ ਉਹਨਾਂ ਕੋਲ ਨਹੀਂ ਹੈਗਾ ਗਾ ਜਿਹਨਾਂ ਤੋਂ ਅਸੀਂ ਪੁੱਛਿਆ ਡਾਟਾ ਕਰਕੇ ਹੁਣ ਬੋਲੋ ਤੁਸੀਂ ਉਹੀ ਮੈਂ ਕਹਿਣਾ ਉਹਦੇ ਵਿੱਚ ਕੀ ਹੈ ਪਹਿਲੀ ਗੱਲ ਇਹ ਹੈ ਲੀਗਲ ਐਕਸਪਰਟਸ ਦੀ ਵਾਰੀ ਆਉਂਦੀ ਹੈ ਉਹਨਾਂ ਨੇ ਸਟੱਡੀ ਕਰੀ ਜਾਣਾ ਉਹਨਾਂ ਕੋਲ ਤੁਸੀਂ ਸਟੱਡੀ ਕਰੋ ਇਹਨਾਂ ਸਾਰਿਆਂ ਨੂੰ ਦੋ ਪਾਸੇ ਨੇ ਸਾਡੇ ਕੋਲ ਇੱਕ ਕਾਨੂੰਨ ਇੱਕ ਨੀਤੀਗਤ ਫੈਸਲਾ ਨੀਤੀਗਤ ਫੈਸਲਾ ਲੈਣਾ ਕਿਸੇ ਕਮੇਟੀ ਨੇ ਬਲਕਿ ਉਹਦੇ 'ਚ ਆਪੋਜੀਸ਼ਨ ਨੂੰ ਵਿੱਚ ਪਾ ਦਿਓ ਨਾਲੇ ਤਾਂ ਆਪੋਜੀਸ਼ਨ ਵਿੱਚ ਆਏਗੀ ਵੀ ਆਹ ਲਓ ਜੀ ਇਹ 10 ਮੈਂਬਰੀ 8 ਮੈਂਬਰੀ 5 ਮੈਂਬਰੀ ਕਮੇਟੀ ਬਣਾਤੀ ਇਹ ਰਿਵਿਊ ਕਰੂਗੀ ਇਹਨਾਂ ਨੂੰ ਵੀ ਰਿਵਿਊ ਹੋ ਵੀ ਸਕਦੇ ਨੇ ਕਿ ਨਹੀਂ ਜਾਂ ਕਿੰਨੇ ਹੋ ਸਕਦੇ ਨੇ ਆਪਾਂ ਇਹਦੇ 'ਚ ਕੋਈ ਟਰਮ ਹੀ ਚੇਂਜ ਕਰ ਦਈਏ ਮੈਂ ਕਹਿੰਦਾ ਟੋਟਲ ਰਿਵਿਊ ਨਾ ਵੀ ਹੋਵੇ ਤੁਸੀਂ ਕੈਂਸਲ ਨਾ ਵੀ ਕਰ ਸਕਦੇ ਹੋਵੋ ਤਾਂ ਹੋ ਸਕਦਾ ਵੀ ਤੁਸੀਂ ਉਹਦੇ 'ਚ ਟਰਮ ਚੇਂਜ ਕਰਨ ਦੀ ਗੱਲ ਹੋਵੇ ਮੈਂ ਇਹਦੀ ਛੋਟੀ ਜਿਹੀ ਉਦਾਹਰਨ ਦਿੰਦਾ ਜਿਹੜੇ ਸਾਡੇ ਮੁਲਕ 'ਚ ਬੜੀ ਸੁਸਤੀ ਆ ਗਈ ਹੈ ਜਿਹੜੇ WTO ਨਾਲ ਐਗਰੀਮੈਂਟਸ ਨੇ ਉਹਨਾਂ 'ਚ ਬਹੁਤ ਸਾਰੇ ਐਸੇ ਐਗਰੀਮੈਂਟ ਨੇ ਵੀ ਜਦ ਅਸੀਂ ਕਿਸੇ ਕ੍ਰਾਈਸਿਸ 'ਚ ਹੋਈਏ ਤਾਂ ਅਸੀਂ ਉਹਨਾਂ ਨੂੰ ਕਹਿ ਸਕਦੇ ਹਾਂ ਵੀ ਹੁਣ ਅਸੀਂ ਐਂ ਲਾਗੂ ਕਰਾਂਗੇ ਇਹਨੂੰ ਤੋੜ ਕੇ ਉਹ 'ਚ ਹੈਗੀਆਂ ਪ੍ਰੋਵੀਜ਼ਨ ਚਾਹੇ ਉਹ ਦਵਾਈਆਂ ਦੀ ਗੱਲ ਹੈ ਚਾਹੇ ਕੋਈ ਐਮਰਜੈਂਸੀ ਅਨਾਜ ਦੀ ਗੱਲ ਹੈ ਪਰ ਅਸੀਂ ਉਹ ਗੱਲ ਕਰਦੀ ਨਹੀਂ ਅਸੀਂ ਉਹ ਕਲਾਸ ਰੇਜ਼ ਹੀ ਨਹੀਂ ਕਰਦੇ ਕੋਰਟਾਂ ਦੇ ਵਿੱਚ ਜਾਂ ਜਿਹੜੇ ਕਾਨੂੰਨੀ ਅਦਾਰੇ ਫੈਸਲੇ ਕਰਨ ਵਾਲੇ ਹੁੰਦੇ ਨੇ ਉਹਦੇ ਵਿੱਚ ਜਿੰਨਾ ਚਿਰ ਤੁਸੀਂ ਕਾਨੂੰਨੀ ਤਰੀਕੇ ਨਾਲ ਗੱਲ ਨਹੀਂ ਲੈ ਕੇ ਜਾਂਦੇ ਕੁਐਸਚਨ ਰੇਜ਼ ਨਹੀਂ ਕਰਦੇ ਉਹ ਆਪੇ ਅਦਾਲਤਾਂ ਨਹੀਂ ਫੈਸਲੇ ਕਰਦੀਆਂ ਸੁਪਰੀਮ ਕੋਰਟ ਨੇ ਆਪੇ ਨਹੀਂ ਕਹਿੰਦਾ ਵੀ ਕਾਨੂੰਨ ਆਏ ਕਹਿੰਦਾ ਤੇਰੇ ਹੱਕ 'ਚ ਤੁਹਾਡੇ ਵਕੀਲ ਨੇ ਕਹਿਣਾ ਉੱਥੇ ਵੀ ਦੇਖੋ ਜੀ ਆਹ ਕਾਨੂੰਨ ਹੈ ਤੁਸੀਂ ਇਹ ਇਸ਼ਾਰਾ ਕਰ ਰਹੇ ਹੋ ਡਾਕਟਰ ਗਰਗ ਤੁਸੀਂ ਇਹ ਇਸ਼ਾਰਾ ਕਰ ਰਹੇ ਹੋ ਕਿ ਕੋਵਿਡ ਕਾਲ ਦੇ ਦੌਰਾਨ ਜਿਸ ਤਰੀਕੇ ਨਾਲ ਡਿਜ਼ਾਸਟਰ ਵਾਲਾ ਸਾਰਾ ਐਕਟ ਲਾਗੂ ਹੋ ਰਿਹਾ ਉਸ ਦੇ ਤਹਿਤ ਇਹ ਮਾਮਲਾ ਚੱਕਿਆ ਜਾ ਸਕਦਾ ਸੀ ਤੁਸੀਂ ਇਹ ਕਹਿਣਾ ਚਾਹ ਰਹੇ ਹੋ
ਬਿਲਕੁਲ ਨਹੀਂ ਨਹੀਂ ਉਹਦੇ ਤਹਿਤ ਤਾਂ ਚੱਕੇ ਜਾ ਸਕਦੇ, ਉਹ ਤੋਂ ਬਿਨਾਂ ਵੀ ਚੱਕਿਆ ਜਾ ਸਕਦਾ ਸੀ। ਸਵਾਲ ਇਹ ਹੈ ਵੀ ਪਹਿਲਾਂ ਸਟੱਡੀ ਕਰੋ ਸਾਰੇ ਐਗਰੀਮੈਂਟ ਦੀਆਂ ਕਲੋਜ਼ਸ ਕੀ ਨੇ, ਕਿਵੇਂ ਨੇ, ਕੀ ਕਹੀ ਗਏ। ਸਾਨੂੰ ਜੀ ਦਿੱਲੀ ਸਰਕਾਰ ਨੇ ਬਣਾ ਕੇ ਭੇਜਿਆ ਸੀ, ਇਹ ਕਹਿਣ ਵੀ ਅਕਾਲੀਆਂ ਨੇ ਐਗਰੀਮੈਂਟ ਸਾਈਨ ਕਰਤਾ। ਅਕਾਲੀ ਕਹਿਣ ਸਾਨੂੰ ਤਾਂ ਦਿੱਲੀ ਨੇ ਬਣਾ ਕੇ ਭੇਜਿਆ ਸੀ, ਕਿਉਂਕਿ ਉਦੋਂ ਯੂਪੀਏ ਦੀ ਸਰਕਾਰ ਸੀ ਜਦ ਇਹ ਸਾਈਨ ਹੋਏ ਨੇ। ਹੁਣ ਇਹ ਗੱਲ ਕਿ ਦਿੱਲੀ ਨੇ ਬਣਾ ਕੇ ਭੇਜਿਆ ਜਾਂ ਪੰਜਾਬ ਨੇ ਸਾਈਨ ਕਰਿਆ, ਇਹ ਗੱਲ ਉੱਡੀ ਵੱਡੀ ਮੈਟਰ ਨਹੀਂ ਕਰਦੀ, ਨਾ ਇਹ ਲੋਕਾਂ ਦੇ ਇੰਟਰਸਟ ਹੈ। ਲੋਕਾਂ ਦੇ ਇੰਟਰਸਟ ਇਹ ਹੈ ਵੀ ਜੋ ਹੋ ਗਿਆ ਤਾਂ ਹੋ ਚੁੱਕਿਆ, ਕਿ ਹੁਣ ਆਪਾਂ ਕੀ ਕਰ ਸਕਦੇ ਹਾਂ, ਹੁਣ ਆਪਾਂ ਕੀ ਕਰ ਸਕਦੇ, ਦੋਨਾਂ ਨੇ ਨਹੀਂ ਕਰਿਆ। ਇਹ ਮੇਰਾ ਮੇਰਾ ਵੱਡਾ ਸਵਾਲ ਇਸ ਹੈ। ਇਸ ਤੋਂ ਅੱਗੇ ਵੀ ਮੈਂ ਇਲੈਕਟ੍ਰਿਸਿਟੀ ਦੀ ਗੱਲ ਕਰਾਂਗਾ। ਸਾਡੀਆਂ ਸਰਕਾਰਾਂ ਨੇ ਅਜੇ ਇਹ ਤਾਂ ਰੌਲਾ ਪਾਇਆ ਪੋਲੀਟੀਸ਼ੀਅਨ ਨੇ ਵੀ ਪਾਵਰ ਪਰਚੇਜ ਐਗਰੀਮੈਂਟ ਪੀਪੀਏ ਜਿਹੜੇ ਗਲਤ ਹੋਏ ਨੇ, ਇਹਨਾਂ ਨੇ ਅੱਜ ਤੱਕ ਨਹੀਂ ਕਿਹਾ ਵੀ ਜਿਹੜਾ 2003 ਦਾ ਇਲੈਕਟ੍ਰਿਸਿਟੀ ਐਕਟ ਆਇਆ ਉਹਨੇ ਸਾਡਾ ਜ਼ਿਆਦਾ ਪੱਠਾ ਬਿਠਾਇਆ, ਉਹਨੇ ਸਾਡੇ ਸਾਰੇ ਵੋਟ ਤੋੜਤੇ। ਉਹ ਜਦ ਅਸੀਂ ਮੰਨ ਲਿਆ ਕਿ ਇਲੈਕਟ੍ਰਿਸਿਟੀ ਕੇਂਦਰ ਦੇ ਹੱਥ 'ਚ ਚਲੀ ਗਈ, ਕਿਉਂਕਿ ਐਕਟ ਹੀ ਉਹ ਕੇਂਦਰ ਦਾ, ਸੋ ਉਹਦੇ ਨਾਲ ਸਟੇਟ ਦੀਆਂ ਪਾਵਰਾਂ ਸੀਮਿਤ ਹੋ ਗਈਆਂ। ਅਸੀਂ ਅੱਜ ਤੱਕ ਇਹ ਦੋਨੇ ਗੱਲਾਂ ਜੁੜੀਆਂ ਹੋਈਆਂ ਨੇ ਜੀ। 2003 ਦਾ ਇਲੈਕਟ੍ਰਿਸਿਟੀ ਐਕਟ, ਜਦ ਇਹ PSPL ਅਤੇ ਆਪਣਾ ਪਾਵਰ ਡਿਸਟ੍ਰੀਬਿਊਸ਼ਨ ਕਾਰਪੋਰੇਸ਼ਨ ਅਤੇ ਪ੍ਰੋਡਕਸ਼ਨ ਕਾਰਪੋਰੇਸ਼ਨ ਬਣਾ ਦਿੰਦੇ ਨੇ, ਜਨਰੇਸ਼ਨ ਕਾਰਪੋਰੇਸ਼ਨ, ਉਦੋਂ ਹੀ ਬਿਜਲੀ ਬੋਰਡ ਤੋੜ ਦਿੰਦੇ ਨੇ। ਇਹ ਇਹ ਕਹਿ ਕੇ ਨਹੀਂ ਜੀ ਤੁਹਾਨੂੰ ਆਹ ਫਾਇਦਾ ਹੋਊ, ਅਸੀਂ ਐਂ ਕਰਾਂਗੇ। ਕੋਈ ਬੰਦਾ, ਹਰ ਇੱਕ ਬੰਦਾ ਜਾਣਦਾ ਵੀ ਜਦ ਘਰ ਦੇ ਵਿੱਚ ਦੋ ਭਰਾ ਵੱਖਰੇ ਹੁੰਦੇ ਨੇ ਨਾ, ਉਹਨਾਂ ਨੂੰ ਜ਼ਿਆਦਾ ਸਮਾਨ ਖਰੀਦਣਾ ਪੈਂਦਾ, ਉਹਦਾ ਇਨਫਰਾਸਟ੍ਰਕਚਰ ਦਾ ਖਰਚਾ ਜਿਹੜਾ ਉਹ ਜ਼ਿਆਦਾ ਪੈ ਜਾਂਦਾ ਹੈ, ਅਤੇ ਪ੍ਰੋਡਕਸ਼ਨ ਉਹਨਾਂ ਦੀ ਜਿਹੜੀ ਆ ਉਹ ਘੱਟ ਜਾਂਦੀ ਆ ਆਮ ਤੌਰ 'ਤੇ, ਕਿਉਂਕਿ ਸਮਾਨ ਪੂਰਾ ਆਉਂਦਾ ਨਹੀਂ। ਕਈ ਵਾਰੀ ਤੁਸੀਂ ਦੋ 'ਚ ਵੰਡਤਾ, ਤੁਹਾਡੇ ਪੈਸੇ ਲੱਗ ਗਏ, ਤੁਹਾਡਾ ਖਰਚਾ ਉੱਧਰ ਜ਼ਿਆਦਾ ਪੈਣ ਲੱਗ ਗਿਆ, ਟੁੱਟ ਭੱਜ ਜ਼ਿਆਦਾ ਪੈਣ ਲੱਗ ਗਈ। ਸੋ ਇਸ ਕਰਕੇ ਉਹਦੀਆਂ ਬਹੁਤ ਸਾਰੀਆਂ ਕੰਪਲੀਕੇਸ਼ਨ ਨੇ, ਫਿਰ ਕਾਨੂੰਨੀ ਉਹਦੇ 'ਚ ਅੜਚਣਾ ਆਉਣ ਦਾ ਡਰ ਹੁੰਦਾ। ਸੋ 2003 ਦੇ ਇਲੈਕਟ੍ਰਿਸਿਟੀ ਐਕਟ ਨੂੰ ਅੱਜ ਤੱਕ ਕਿਸੇ ਵੀ ਪਾਰਟੀ ਨੇ ਗੱਲ ਹੀ ਨਹੀਂ ਕਰੀ ਵੀ ਐਕਟ ਭਾਈ ਤੁਸੀਂ ਕਿਵੇਂ ਬਣਾ ਚਾਹੇ, ਕੇਂਦਰ ਦੇ ਕੇਂਦਰ ਨੇ ਕਿਵੇਂ ਆਪਦੇ ਹੱਥ 'ਚ ਲੈ ਲਿਆ ਸਾਰਾ ਕੁਛ। ਸੋ ਜਦ ਤੱਕ ਅਸੀਂ ਉਹਦੀ ਜੜ 'ਤੇ ਨਹੀਂ ਜਾਂਦੇ, ਜਦ ਤੱਕ ਅਸੀਂ ਕਹਿੰਦੇ ਬੁਰੇ ਨੂੰ ਨਾ ਮਾਰੋ, ਬੁਰੇ ਦੀ ਮਾਂ ਨੂੰ ਮਾਰੋ ਤਾਂ ਕਿ ਹੋਰ ਬੁਰਾ ਨਾ ਜੰਮੇ, ਸੋ ਸਾਨੂੰ ਉਹਦੀ ਜੜ ਦੇ ਉੱਤੇ ਜਾ ਕੇ ਅਟੈਕ ਕਰਨਾ ਚਾਹੀਦਾ ਸੀ, ਉਹ ਵੀ ਨਹੀਂ ਕਰਿਆ। ਅਤੇ ਇਹ ਪਾਵਰ ਪਰਚੇਜ ਐਗਰੀਮੈਂਟ ਨੂੰ ਜਿਹੜਾ ਰਿਵਿਊ ਕਰਨਾ ਸੀ, ਸਰਕਾਰ ਨੇ ਕਹਿਤਾ, ਆਪੋਜੀਸ਼ਨ ਤੋਂ ਐਲੀਗੇਸ਼ਨ ਆਉਂਦੀ ਹੈ, ਸਰਕਾਰ ਕੋਲ ਬੜਾ ਹੀ ਸੌਖਾ ਤਰੀਕਾ ਸੀ, ਵਿਧਾਨ ਸਭਾ ਦੀ ਇੱਕ ਕਮੇਟੀ ਬਣਾ ਦਿੰਦੇ ਵੀ ਐਕਸਪਰਟ ਲੀਗਲ ਤੁਹਾਨੂੰ ਦੇਣਗੇ ਰਾਏ, ਇਹਨਾਂ ਦਾ ਆਪਦਾ ਲਾਅ ਐਂਡ ਲੈਜਿਸਲੇਚਰ ਡਿਪਾਰਟਮੈਂਟ ਹੁੰਦਾ, ਲੀਗਲ ਐਂਡ ਲੈਜਿਸਲੇਚਰ ਡਿਪਾਰਟਮੈਂਟ ਸਰਕਾਰ ਦਾ, ਮਹਿਕਮਾ ਉੱਥੇ ਸੈਸ਼ਨ ਜੱਜ ਦਾ ਅਥਾਰਟੀ ਵਾਲਾ ਬੰਦਾ ਜਿਹੜਾ ਉਹ ਹੁੰਦਾ ਲੀਗਲ ਰਿਮੈਂਬਰੈਂਸ ਕਹਿੰਦੇ ਨੇ ਉਹਨੂੰ, ਅਤੇ ਅਸਿਸਟੈਂਟ ਲੀਗਲ ਅਡੀਸ਼ਨ ਸੈਸ਼ਨ ਜੱਜ ਬਰਾਬਰ ਦੇ ਹੁੰਦੇ ਨੇ। ਅਤੇ ਉਸ ਤੋਂ ਬਾਅਦ ਉਹ ਕਈ ਹਾਈਕੋਰਟ 'ਚ ਵੀ ਜਾਂਦੇ ਨੇ, ਜਿਵੇਂ ਰੇਖਾ ਮਿੱਤਲ ਜੀ ਨੇ ਜਿਹੜੇ ਇੱਥੇ ਅਡੀਸ਼ਨ ਸੀਗੇ 'ਚ, ਉਹ ਹਾਈਕੋਰਟ ਦੇ ਬੈਂਚ ਦੇ ਵੀ ਨੇ। ਸੋ ਉਹਦੇ ਵਿੱਚ ਜਿਹੜੇ ਇਹਨਾਂ ਦੇ ਐਡਵੋਕੇਟ ਜਨਰਲ ਨੇ, ਐਡਾ ਵੱਡਾ ਦਫ਼ਤਰ ਹੈ ਉਹਦੇ ਕੋਲ, ਇੰਨੇ ਵੱਡੇ ਡਿਪਟੀ ਐਡਵੋਕੇਟ, ਅਸਿਸਟੈਂਟ ਐਡਵੋਕੇਟ ਇਹ ਲਗਾਏ ਹੋਏ ਨੇ, ਸੋ ਉਹਨਾਂ ਤੋਂ ਰਹਿ ਲਈ ਜਾ ਸਕਦੀ ਸੀ। ਈਵਨ ਜਿਹੜੀਆਂ ਪਾਰਟੀਆਂ ਨੇ, ਇਹ ਤਾਂ ਸਰਕਾਰ ਦਾ ਪਾਸਾ ਹੋਵੇ। ਤੁਹਾਨੂੰ ਪੋਸੀਬਲ ਲੱਗਦਾ, ਡਾਟਾ ਕਰ ਮੇਰੇ ਸਿੱਧਾ ਸਵਾਲ ਹੈ ਸਰ, ਤੁਹਾਨੂੰ ਪੋਸੀਬਲ ਲੱਗਦਾ ਕਿ ਪਾਵਰ ਪਰਚੇਜ਼ ਐਗਰੀਮੈਂਟ ਰਿਵਿਊ ਕੀਤੇ ਜਾ ਸਕਦੇ ਸੀਗੇ, ਇਹਦੇ ਨਾਲ ਸਾਡੇ ਇੱਥੇ ਬਿਜਲੀ ਦਰਾਂ ਘਟਾਈਆਂ ਜਾ ਸਕਦੀਆਂ ਸੀ? ਮੈਂ ਡੋਮੈਸਟਿਕ ਦੀ ਗੱਲ ਕਰ ਰਿਹਾ। ਮੈਨੂੰ ਲੱਗਦਾ, ਮੈਂ ਜਿੰਨਾ ਕੁ ਸਟੱਡੀ ਕਰਿਆ ਸਾਰੇ ਐਗਰੀਮੈਂਟਸ ਨੂੰ, ਉਹਦੇ 'ਚੋਂ ਮੈਨੂੰ ਲੱਗਦਾ ਵੀ ਕੁਛ ਨਾ ਕੁਛ ਸਕੋਪ ਸਾਡੇ ਕੋਲ ਸੀਗਾ, ਪਰ ਮੈਂ ਉਹ ਅਥਾਰਟੀ ਨਹੀਂ ਹਾਂ ਜਿਹੜਾ ਮੈਂ ਇਹ ਕਹਦਾ, ਕਿਉਂਕਿ ਨਾ ਚਲੋ ਠੀਕ ਠੀਕ ਹੈ, ਮੰਨ ਲਈ ਗੱਲ ਸਰ, ਮੰਨ ਲਈ ਗੱਲ। ਪਰ ਇਸਦੇ ਨਾਲ ਇੱਕ ਸਵਾਲ ਹੋਰ ਵੀ ਆ ਰਿਹਾ, ਡਟ ਕਰ ਇਹਦੇ ਨਾਲ ਇੱਕ ਸਵਾਲ ਹੋਰ ਵੀ ਆ ਰਿਹਾ, ਕਹਿੰਦੇ ਜਿਹੜੇ ਪ੍ਰਾਈਵੇਟ ਕੰਪਨੀਆਂ ਹੈਗੀਆਂ ਉਹਨਾਂ ਇਹਨਾਂ ਦਾ ਕੋਈ ਸਾਂਝ ਇਹੋ ਜਿਹੀ ਹੁੰਦੀ ਹੈ ਜਿਹੜੀ ਕਿ ਸਰਕਾਰ ਦੇ ਦਾਇਰੇ ਤੋਂ ਬਾਹਰ ਰਹਿ ਕੇ ਵੀ ਇਹੋ ਜਿਹੀ ਸਾਂਝ ਹੁੰਦੀ ਹੈ ਜਿਸ ਕਰਕੇ ਪਾਵਰ ਪਰਚੇਜ਼ ਐਗਰੀਮੈਂਟ ਰਿਵਿਊ ਨਹੀਂ ਕੀਤੇ ਜਾ ਰਹੇ? ਸਰ ਇਹਨਾਂ ਇਲਜ਼ਾਮਾਂ ਦੇ ਨਾਲ ਤੁਸੀਂ ਇਤਫਾਕ ਰੱਖਦੇ ਹੋ? ਦੇਖੋ, ਜਿੱਥੋਂ ਤੱਕ ਸਵਾਲ ਹੈ, ਵੈਸਟਡ ਇੰਟਰਸਟ ਅਸੀਂ ਇਹਨੂੰ ਕਹਿੰਦੇ ਹਾਂ, ਉਹ ਜਿਹੜੇ ਇੰਟਰਸਟ ਹੁੰਦੇ ਨੇ, ਜਿਹੜਾ ਸਮਝੌਤਾ ਕਰਦਾ ਉਹਦੇ ਕਈ ਤਰ੍ਹਾਂ ਦੇ ਇੰਟਰਸਟ ਹੁੰਦੇ ਨੇ ਔਰ ਸਾਹਮਣੇ ਆਉਂਦੇ ਨੇ, ਚਾਹੇ ਉਹ ਬੋਫਰੋਫਾਨ ਸੀ, ਚਾਹੇ ਆਹ ਜਿਹੜੇ ਹੁਣ ਜਹਾਜ਼ ਖਰੀਦੇ ਨੇ ਇਹਨਾਂ ਦਾ ਝਗੜਾ ਹੈ ਰਾਫੇਲ ਦਾ, ਉਹਦੇ ਵਿੱਚ ਚਾਹੇ ਕੋਈ ਸਮਾਨ ਖਰੀਦਿਆ ਜਾਂਦਾ ਹੈ ਉਹਦੇ ਵਿੱਚ ਐਲੀਗੇਸ਼ਨ ਲੱਗਦੇ ਨੇ ਵੀ ਚਾਹੇ ਤਾਂ ਇਹਨਾਂ ਦਾ ਆਪਦਾ ਕੋਈ ਸ਼ੇਅਰ ਹੈ ਉਹਦੇ 'ਚ, ਜੇ ਕੋਈ ਫੈਕਟਰੀ ਵਗੈਰਾ ਲੱਗਦੀ ਹੈ ਕੰਟੀਨਿਊਸ ਪ੍ਰੋਡਕਸ਼ਨ, ਜੇ ਬਲਕ ਪਰਚੇਜ਼ ਹੁੰਦੀ ਹੈ ਜਾਂ ਉਹ ਉਹਨਾਂ ਦੀ ਆਪਦੀ ਕਿਸੇ ਨਾ ਕਿਸੇ ਅੰਗਲੀ ਸੰਗਲੀ ਭਰੀ ਹੁੰਦੀ ਹੈ ਜਾਂ ਕੋਈ ਵਿੱਚੋਂ ਏਜੰਟ ਜਿਹੜੇ ਨੇ ਉਹਨਾਂ ਨੂੰ ਕਮਿਸ਼ਨ, ਹੋਰ ਸੌ ਗੱਲਾਂ ਦੇ ਐਲੀਗੇਸ਼ਨ ਲੱਗਦੇ ਨੇ। ਮੈਂ ਇਸ ਗੱਲ ਦੇ ਵਿੱਚ ਜਾਣ ਦੀ ਬਜਾਏ ਮੈਂ ਫਿਰ ਉਸੇ ਗੱਲ 'ਤੇ ਆਉਣਾ, ਮੈਂ ਕਹਿੰਦਾ ਵੀ ਉਹਨਾਂ ਨੇ ਲਾ ਲਿਆ, ਉਹਨਾਂ ਦਾ ਆਪਦਾ ਇੰਟਰਸਟ ਹੈ, ਸਾਰਾ ਕੁਛ ਹੈ। ਮੇਰਾ ਮੇਰਾ ਸਵਾਲ, ਮੈਂ ਬੀਂਗ ਡਾਕਟਰ, ਬੀਂਗ ਐਡਮਿਨਿਸਟ੍ਰੇਟਿਵ ਆਫਿਸਰ, ਮੈਂ ਇਹ ਦੇਖਦਾ ਹੁੰਦਾ ਵੀ ਹੁਣ ਤੱਕ ਹੋ ਗਿਆ ਜੋ ਹੋਣਾ ਸੀ, ਮਾੜਾ ਹੋ ਗਿਆ, ਚੰਗਾ ਹੋ ਗਿਆ, ਆਪਾਂ ਹੁਣ ਦੇਖੀਏ ਕੀ ਕਰ ਸਕਦੇ ਹਾਂ। ਇਹ ਜਿਹੜਾ ਹੁਣ ਦੇਖੀਓ ਵਾਲਾ ਸਵਾਲ ਹੈ, ਜਿਹਨੂੰ ਪਬਲਿਕ ਨੂੰ ਤੁਸੀਂ ਇਹ ਰੌਲਾ ਪਾਈ ਜਾਓ, ਮੰਨ ਲਓ, ਮਾਫ਼ ਕਰਨਾ, ਇੱਕ ਮਿੰਟ ਬਸ, ਮੈਂ ਜੀ ਜੀ, ਤੁਸੀਂ ਇਹ ਰੌਲਾ ਪਾਓ ਕਿ ਜੀ ਅਕਾਲੀਆਂ ਦਾ ਆਪਦਾ ਇੰਟਰਸਟ ਸੀ, ਉਹਨਾਂ ਨੇ ਵਿੱਚ ਪਾਵਰ ਜਿਹੜੇ ਪ੍ਰਾਈਵੇਟ ਪ੍ਰਾਂਤ ਨੇ, ਚਾਹੇ ਉਹ ਰਾਜਪੁਰਾ ਗੋਇੰਦਵਾਲ ਦਾ ਫਲਾਣਾ ਹੈ,
तलवंडी साहब है उन्होंने इन्होंने शेयर रख लिया, आप मान लो दो नंबर का शेयर रख लिया, आप मान लो ये गल हैगी है, मान लो फर्ज करो, तो फिर वह फर्क तो कोई पैना नहीं। तुम रिव्यू करो, जब रोकन गए उन्होंने बिच कमेटी पाओ, आपे वो आने सो जब तक तुम जो हो गया जिन्हें शेर पा लिया जिन्हें वह तुम कुछ नहीं कर सकते, वह तो एक दूजे की कुकड़ खो ही कर सकते हो। तुम रिव्यू करने वास्ते जोड़े सही स्वर जातन ने वो करने से वो नहीं करे। मैं क्यों कहना एक लाइन की बस कह मैं ता कहना मैं जिस भी अदारे च गया उत्थे आम तौर पर कहा जाता सी तो हो ही नहीं सकता जी, ये तो संभव नहीं जी, बोर्ड ऑफ मैनेजमेंट कहे वे वे सरकार के अधिकारी कहे मंत्री तो कहें, मैं कहना जी कोई नहीं जी आप हूँ करके दिखा दें, इदा ही कोर्टा जाने का मामला ये तो जी जा ही नहीं सकते उत्थे तो स्टे नहीं मिली, मैं कहना लिया आप ही लैके दिखाया असं करके दिखाया। सो तुम स्टडी करो कि लोगों के हक से हूँ की कर सकते हैं, यह ना कहो कि पहला क्यों नहीं होया। ठीक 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 है, सवाल बड़ा वड्डा खड़ा हो गया पावर पॉलिटिक्स के विचाले विल पावर का सवाल है, जी इच्छा शक्ति होंगी तो बहुत कुछ हो सकता है कि असी उन्होंने उस तरीके अगे लैके गए, बहुत सारे सवाल है पंजाब की जनता का सवाल है। हालांकि इन मुद्दों से डिबेट घट होंगी है, चर्चा घट होंगी है, क्योंकि बिजली है जी वो बिजली तो TRP नहीं होंगी, पर बिजली का जो टैरिफ वाला मीटर वो बड़ा तेज तोड़ता, तो हूँ 2022 आ रही है, तो हूँ पता कि जे मीटर दौड़ेगा तो वोटा मिलनगियाँ, तो हूँ इस किड़े वर्ग में ध्यान में रखा गया, सवाल ये भी है। वापस आ रहे हैं डाटा गर्ग तो यह सवाल होगा जरूर। एक बार फिर थोड़ा स्वागत करते हैं, बिजली दरां ते कट लग्या ते की झटके तो बचणगे कैप्टन अमरिंदर सिंह, सवाल यह पूछा जा रहा है, तो सवाल पूछना लाजमी भी है क्योंकि सारे जो फैसले वो सियासत तो प्रेरित तो नहीं हो रहे, ये सवाल इस करके पूछा जा रहा। डॉक्टर गर्ग सर, जो सियासत तो प्रेरित सवाल आता है उदो सवाल दे नाल ये आता कि जो गरीब वर्ग है लोड़वंद वर्ग है उनका ध्यान रखा जाता, उनके को वोटा जल्दी मिलती हैं। जो सर असी इहदा सारा टैरिफ प्लान देखते हैं, मेरे को सारा प्लान पिया सर, जे मैं अंकड़े दसूँगा तो लोग भी उलझ सकते हैं। सर सवाल यह है 0 to 300 यूनिट के विचाले किहड़े किहड़े वर्ग आते हैं, तो इस दे नाल वोटा किहड़े वर्ग तो वटोरिया जा सकदियां, सवाल यही है डाटागर, बड़ा सीधा सवाल है सर। देखो गल यह है पहले मैं तुहाडा सियासत ये आपू जे बहुते दंत ने, बहुते पेंडू लोग ने, बहुते गरीब लोग ने, छोटे दुकानदार ने, बस्तियों के रहने वाले ने, जे सारे ही तकरीबन इफेक्ट होंगे ने, क्योंकि 300 यूनिट तो उपर कोई पहुँचता नहीं है उन्होंने चो, बहुत थोड़ा उन्होंने है, तो कई वैसे माफ है उन्होंने कोई फर्क नहीं पाया इस गल नाल, क्योंकि ऑलरेडी उन्होंने तो बिल लिया ही नहीं जा रहा एक लैवल तक, उन्होंने बहुत थोड़ा फर्क पाया। तुसी BPL दी भी गल करदे पे नाल, हां जी ठीक है, जे दो जिवें 200 यूनिट तक तुसी माफ करया होया है गलता, ठीक ठीक तां फिर उन्हूं तां 100 यूनिट दा फायदा ही होया ना, पहले 200 ते तो उहदे होए है ही नहीं है, उन्हूं माफ ही है, वो गिनना तां 300 ही है। मैं 300 यूनिट मैं दलत हाँ, मैं 300 यूनिट बिजली खर्च करी है, कंज्यूम करी है, तो मेरा 200 यूनिट पहले माफ है, पर मैंने जरा टैरिफ प्लान लगेगा 100 यूनिट का, वो 100 पहले वाला नहीं लगेगा, 20 रुपया कट के वो मैंने 50 पैसे कट के लगेगा, क्योंकि मैंने 200 101 तो लगे 300 वाली प्लान च लगना है। सो यह सू समझ की लड़ है, पर फिर भी पैनी फिर तो मैंने कुछ हो ही, जो 50 पैसे यूनिट बेचा तो 50 रुपये महीना तो बच ही गया ना। सो उस मैं जी गल कहना वो ये है भी ये तकरीबन 35% आबादी दलत आई है, जिजो 33% वो ने जिहड़े वोट 33% जिनी आबादी है उन्नी वोट ने उस परसेंटेज तकरीबन तकरीबन, बल्कि वोट उदू ज़्यादा ही ने कई बार। सो 33% जिहड़े वो ने जिन्हों का ये 300 लैवल दे विच विच ही आता है बहुते, इदां ही जिहड़े अर्बन सलम्स ने उन्हां दे विच जिहड़ा रह रहा परमानेंटली उन्हां दा भी यही हाल है कि उन्हां कोल भी 300 यूनिट छड्डो 200 यूनिट भी, इसे तरह जिहड़े बहुत छोटे दुकानदार ने, छोटे छोटे घरां च रहण वाले ने, शहरां दी आबादी है जिहड़ी गरीब आबादी, पिंडां दी गरीब आबादी, पिंडां दे आर्टिजन, उन्हां दा भी ये जिहड़ा 300 दे विजन आने वाला है। सो काफ़ी वड्डी आबादी जिहड़ी है, जे मैं इहनूं कैलकुलेट करांगा तां तकरीबन 60% आबादी किसे ना किसे रूप च इहनां दे घेड़े च आउंदी है। कोई कहूगा देखो जी एग्रीकल्चर तो पहले ही उहनां नूं की फर्क पैंदा, उहदी डोमैसटिक नहीं माफ, डोमैसटिक सप्लाई दे उत्ते भी तां है ना, जिहड़ी घरे उहने बिजली जलाउंदा है उहदे ते तां उहनूं रिलीफ मिले ही है ना। सो इस करके जे आप इस तरीके देखा, क्योंकि पंजाब की रूरल एरिए आबादी बहुत ज़्यादा मतलब पीड़ित है, अच्छ पैसा वो है नहीं, सो इस करके वोटों के हिसाब ना तो 60% आबादी तो भी वादू अफेक्ट करेगा पॉजिटिव डाटा करके। इस तरीके जोड़ के मैं देख सकता ज समझ सकता कि जिस तरीके हम सियासत की जा रही है दलित वाली सियासत, दलित वोट बैंक वाली, दलित CM वाली, दलित डिप्टी CM वाली, उस तरह इन जोड़ के देखा या ना देखा, ज तारा कितने होर जुड़दियाँ पी। बिल्कुल
नहीं नहीं वो बिल्कुल देखना चाहिए, देखना चाहिए, क्योंकि जी दलदली वो सियासत करी जा रही है, वो तो पंजाब नूं वंडन वाली है। ये जी सियासत है कि इन्हों नूं रिलीफ दे दो, ये नाले तो दलतों नूं रिलीफ मिलेगा, नाले वंडन वाली नहीं है, ये बाकी वर्गों नूं भी मिले। सो ये सियासत जोड़न वाली है, मैं अजे भी कहांगा ये सियासत जोड़न वाली है कि तुसी हर गरीब नूं, उन्होंने ये नहीं कहा कि कल दलित दिता है, उन्होंने कहा है जिहदे कोले 2 किलोवाट तक लोड है उहदा 100 यूनिट तक जिहड़ा है 1 रुपया घटाता, 101 तो लैके 300 यूनिट तक 50 पैसे घटाते। इस सीधा ही भावें कोई हिंदू है, सिख है, मुसलमान है, ईसाई है, दलित है, नॉन दलित है, उच्ची कास्ट है, ब्राह्मण है, खत्री है, बाणिया है, जट है, कुछ भी है, कोई भी जात हो। सो इस करके लोगों को इकट्ठा करती है भी हाँ जी सारा वास्तव एक हो जाए। दूजी गल ये आ गया भी गरीबों वास्ते हो गया, ये सारी गरीबों जिहड़े भी घट बिजली फूक ने गरीब ने वो जी सियासत है दलितों का, कहें असं मुख्यमंत्री बनावे, वो सियासत ज्यादा घातक है पंजाब वास्ते। और इस वक्त वो घातक जी दी जा रही है सियासत पंजाब के विरसे को अग लाने वास्ते दी जा रही है। जो 84 होया सी मुड़ के 84 रिपीट करनी है, पहले इन्होंने किसान अंदोलन च कोशिश करी थी उत्ते 84 रिपीट करनी सके, तुम कागज कढ़ा लियो जिदे मर्जी गुप्त रिपोर्टा सामने आ गई 26 जनवरी 84 वर्ता वर्ता नहीं सके टकैत साहब करके जो उदो हो गया, मौके से कई गल् हो जाए जो हूँ भी यह 84 वाला स्कीम बनाने नूं फिरदे ने, क्योंकि इन्होंने 2002 दे विच गोधरा कांड करके इन्होंने वोट ली ते 14 साल तो की हूँ तो 19 साल हो गए राज करदे नूं, उदों पहलां भी राज करदे सी। सो आपदे राज पक्का करदे ने। सियासत जिहड़ी मैं एक लाइन च होर गल कहनी चाहांगा जी, सियासत तो होनी जरूरी है पर की तुसीं सियासत लोकां नूं डिवाइड करके करदे हो जां तुसीं लोकां नूं इकट्ठे करके जिन्हों राहत दा, मैं एक गल कहांगा, मैं कोई कांग्रेस दा उपाशक नहीं हाँ, मैं कोई कैप्टन अमरिंदर सिंह की सरकार का उपाशक नहीं हाँ, ये बहुत कुछ कर सकते थे जेड़ा इन्होंने नहीं करया। हुण भी इन्हां दे बंदे भी आउंदे ने तुहाडे कोल भी टीवी 'ते कई वारी आपां सामने देखदे इन्हां कोई अंकड़े उंकड़े भी ठीक नहीं हुंदे, एवें सैकटरी नूं पुछ के आ के आ जांदे ने। पर मैं एक गल जरूर कहांगा भी कैप्टन सरकार ने पहली बारी जिहनूं असीं कहिंदे डिफरेंशियल सबसिडी का फार्मूला पंजाब 'च पहली बारी लागू करिया। वो की भी जे कर्जा माफ करना है तो 1 एकड़ तक वाले का होएगा, 5 एकड़ तक का होएगा, फलानी कैटेगरी का कर्जा माफ होएगा। दलितों का फिर अगले साल जो रौला पाया भी दलितों भी तो कर्जे है, उन्होंने भी कहा भी असं इन्हों का भी इन्ना क माफ करेंगे। वो किन्ना करिया किन्ना नहीं करिया मैं इस चीज जाना, बेसिक प्रिंसीपल यह करता भी असं बड़े धन्ना सेठ नूं नहीं जे देना बेनीफिट, जी सबसिडी देनी है, जिहड़ा कोई भी बेनीफिट देना है वो असी कमजोर वर्ग नूं देना है, ਜਿਹੜਾ ਉਹਨਾਂ ਦੇ ਵਿੱਚ ਕਿਸੇ ਜਾਤ ਦੇ ਨਾਂ ਤੇ ਕਿਸੇ ਧਰਮ ਦੇ ਨਾਂ ਤੇ ਤੁਸੀਂ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਇਕਨੋਮਿਕ ਮਾਡਲ ਦੇ ਤਹਿਤ, ਹਾਂਜੀ ਹਾਂ ਬੋਲੋ, ਇਕਨੋਮਿਕ ਮਾਡਲ ਦੇ ਤਹਿਤ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਡਿਫਰੈਂਸ਼ੀਏਟ ਕੀਤਾ ਜਾ ਰਿਹਾ, ਤੁਸੀਂ ਇਹ ਕਹਿਣਾ ਚਾਹ ਰਹੇ ਹੋ? ਨਹੀਂ ਨਹੀਂ ਮੈਂ ਇਹ ਕਹਿਣਾ ਇਕਨੋਮਿਕ ਮਾਡਲ ਤੇ ਅਟੈਕ ਨਹੀਂ, ਮੈਂ ਇਹ ਕਹਿਣਾ ਵੀ ਸਮਾਜ ਨੂੰ ਅਸੀਂ ਪੋਜ਼ਿਟਿਵ ਪਾਸੇ ਲੈ ਕੇ ਜਾਣਾ ਨਾ, ਲੈ ਕੇ ਜਾਣ ਦਾ ਮਤਲਬ ਕੀ ਹੈ? ਲੈ ਕੇ ਜਾਣ ਦਾ ਮਤਲਬ ਇਹ ਹੈ ਵੀ ਜਿੰਨੀ ਵੀ ਅਸੀਂ ਕਮਜ਼ੋਰ ਵਰਗਾਂ ਨੂੰ ਕੋਈ ਵੀ ਰਾਹਤ ਦਿੰਦੇ ਹਾਂ, ਚਾਹੇ ਸਿਹਤ ਸੇਵਾ 'ਚ ਦਿੰਦੇ ਹਾਂ, ਸਿੱਖਿਆ 'ਚ ਦਿੰਦੇ ਹਾਂ, ਖੇਤੀ 'ਚ ਦਿੰਦੇ ਹਾਂ, ਬਿਜਲੀ 'ਚ ਦਿੰਦੇ ਹਾਂ, ਪਾਣੀ 'ਚ ਦਿੰਦੇ ਹਾਂ, ਮਕਾਨ ਬਣਾਉਣ ਦੀ ਗੱਲ 'ਤੇ ਦਿੰਦੇ ਹਾਂ, ਉਹਨਾਂ ਦੇ ਕੋਈ ਪੈਨਸ਼ਨ ਵਗੈਰਾ ਦੇ ਰੂਪ 'ਚ ਦਿੰਦੇ ਹਾਂ, ਆਮਦਨ 'ਚ ਦਿੰਦੇ ਹਾਂ, ਜੋਬ 'ਚ ਦਿੰਦੇ ਹਾਂ, ਜੇ ਅਸੀਂ ਉਹਨੂੰ ਡਿਫਰੈਂਸ਼ੀਅਲ ਸਬਸਿਡੀ ਬਣਾਈਏ, ਇਹ ਨਹੀਂ ਆ ਵੀ ਹਰੇਕ ਨੂੰ ਮਿਲਜੂਗੀ, ਧੰਨਾ ਸੇਠ ਵੀ ਲੈ ਜਾਏਗਾ, ਉਹ ਅੱਜ ਤੱਕ ਹੈ ਨਹੀਂ ਸੀ। ਅੱਜ ਪਹਿਲੀ ਵਾਰੀ ਇਹ ਸਰਕਾਰ ਨੇ ਆ ਕੇ ਇਸ ਬੈਚ ਪਿਛਲੀ ਸਰਕਾਰ 'ਚ ਨਹੀਂ ਇਹਨਾਂ ਨੇ ਕਰਿਆ, ਜਿਹੜੀ ਇਹਨਾਂ 2002 'ਚ ਆਈ ਸੀ, ਇਸ ਵਾਰੀ ਇਹਨਾਂ ਨੇ ਕਰਿਆ ਵੀ ਅਸੀਂ ਡਿਫਰੈਂਸ਼ੀਅਲ ਸਬਸਿਡੀ ਦੇਵਾਂਗੇ। ਉਹਦੇ 'ਚ ਬਿਜਲੀ ਦੀ ਸਬਸਿਡੀ ਉੱਤੇ ਵੀ ਇਹਨਾਂ ਦਾ ਇੱਕ ਚੱਕਰ ਪਿਆ ਤਾਂ ਇਹਨਾਂ ਨੇ ਡਿਫਰੈਂਸ਼ੀਅਲ ਕਰਤਾ। ਜਿਹੜੀ ਐਗਰੀਕਲਚਰ ਨੂੰ ਸਬਸਿਡੀ ਸੀ ਉਹਦੇ 'ਚ ਇਹਨਾਂ ਨੇ ਸਿਰਫ ਅਪੀਲ ਕਰੀ ਕਿ ਜਿਹੜੇ ਵੱਡੇ ਨੇ ਜਿਹਨਾਂ ਕੋਲ 20-25 ਟਿਊਬਵੈਲ ਨੇ ਉਹ ਛੱਡ ਦਿਓ, ਵੱਡੇ ਵੱਡੇ ਫਾਰਮ ਨੇ ਉਹ ਨਾ ਲੈਣ, ਪਰ ਉਹ ਛੱਡੀ ਨਹੀਂ ਕਿਸੇ ਨੇ। ਸੋ ਇਹਨਾਂ ਨੇ ਆਪ ਕਹਿੰਦੇ ਸਰ ਇਹ ਸਵਾਲ ਹਜੇ ਵੀ ਉੱਠਦਾ ਹੈ ਵਿਧਾਨ ਸਭਾ ਦੇ ਵਿੱਚ ਵੀ, ਇਹ ਸਵਾਲ ਉੱਠਦਾ ਡਾਕਟਰ ਗਰਗ ਕਿ ਜਿਨ੍ਹਾਂ ਨੂੰ ਕਿਹਾ ਸੀ ਅਪੀਲ ਕੀਤੀ ਸੀ ਉਹਨਾਂ ਨੇ ਛੱਡੀ ਨਹੀਂ, ਈਵਨ ਕਿ ਜਿਹੜਾ ਸਬਸਿਡੀਆਂ ਦਾ ਵਿਰੋਧ ਕਰਦੇ ਸਰ ਉਹਨਾਂ ਨੇ ਵੀ ਛੱਡੀ ਡਾਕਟਰ ਗਰਗ, ਮੈਨੂੰ ਨਾਮ ਲੈਣ ਦੀ ਜ਼ਰੂਰਤ ਨਹੀਂ, ਤੁਹਾਨੂੰ ਪਤਾ। ਨਹੀਂ ਨਹੀਂ ਮੈਂ ਇਹੀ ਕਹਿਣਾ ਜਦ ਮੈਂ ਇਸ ਗੱਲ ਦੇ ਉੱਤੇ ਆ ਗਿਆ ਵੀ ਕਿਉਂਕਿ ਮੈਂ ਡਾਕਟਰ ਹਾਂ, ਮੈਂ ਜੋ ਮਰਜ਼ੀ ਕਰਾਂ ਮੈਨੂੰ ਉਹਦਾ ਬੈਨੀਫਿਟ ਮਿਲਣਾ ਹੀ ਮਿਲਣਾ ਚਾਹੀਦਾ, ਲੋਕ ਭਾਵੇਂ ਭੁੱਖੇ ਮਰਨ। ਜਿੱਦੇ ਡਿਮਾਂਡ ਇਹ ਹੋ ਗਈ ਵੀ ਹਮਾਰੀ ਮੰਗੇ ਪੂਰੀ ਕਰੋ, ਹਮਾਰੀ ਮੰਗੇ ਕਰੋ ਪੂਰੀ, ਚਾਹੇ ਕੋਈ ਵੀ ਹੋ ਮਜਬੂਰੀ, ਉਹਦੇ ਸਮਾਜ ਨਹੀਂ ਚੱਲੇਗਾ। ਸਮਾਜ ਤਾਂ ਚੱਲਦਾ ਹੈ ਕਿ ਆਹ ਕਮਜ਼ੋਰ ਨੇ, ਇਹਨਾਂ ਨੂੰ ਜ਼ਿਆਦਾ ਜ਼ਰੂਰੀ ਹੈ, ਇਹਨਾਂ ਨੂੰ ਅਸੀਂ ਜਿਹੜੀ ਕਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਉਹ ਕਾਲ ਖਾਏ ਦਾ ਮਤਲਬ ਜਿਹੜੇ ਅਮੀਰ ਕੋਲੇ ਜਿਹੜਾ ਜ਼ਿਆਦਾ ਪੈਸਾ ਹੈ ਜਾਂ ਜਿਹਨੇ ਮਿਹਨਤ ਕਰਕੇ ਜ਼ਿਆਦਾ ਪੈਸਾ ਕਮਾ ਰਿਹਾ, ਉਹ ਥੋੜ੍ਹਾ ਜਿਹਾ ਦੂਜਿਆਂ ਨੂੰ ਦਿੰਦਾ, ਉਹ ਦੂਜਿਆਂ ਨੂੰ ਕਿਹਨੂੰ ਦੇਣਾ ਜਿਹਦੇ ਕੋਲ ਪਹਿਲਾਂ ਹੀ ਪੇਟ ਭਰਿਆ ਹੋਇਆ? ਮੈਂ ਇੱਕ ਲਾਈਨ 'ਚ ਗੱਲ ਦੱਸਾਂਗਾ, ਮੇਰੇ ਮਾਤਾ ਜੀ ਮੈਨੂੰ ਕਹਿੰਦੇ ਹੁੰਦੇ, ਪੁੱਤਰ ਰੱਜੀ ਧੀ ਨੂੰ ਨਹੀਂ ਦੇਈਦਾ, ਭੁੱਖੀ ਨੂੰਹ ਨੂੰ ਦੇ ਦੇਈਦਾ। ਯਾਨੀ ਕਿ ਐਂ ਨਹੀਂ ਦੇਖਣਾ ਵੀ ਸਮਾਜਿਕ ਤੌਰ 'ਤੇ ਕਿਹਦਾ ਹੱਕ ਹੈ ਜਿਹਨੂੰ ਅਸੀਂ ਪੈਸੇ ਦੇਣੇ ਨੇ।
ਆਰਥਿਕ ਤੌਰ ਤੇ ਕਿਹਦਾ ਹੱਕ ਹੈ, ਲੋੜ ਕਿਹਦੀ ਹੈ ਉਹਨੂੰ ਦੇਣੇ। ਠੀਕ ਹੈ, ਇਹ ਬੜਾ ਅਹਿਮ ਸਵਾਲ ਆ, ਮੈਂ ਉਸੀ ਗੱਲ ਕਰਦਾ ਪਿਆ ਸੀ ਇਕਨੋਮਿਕ ਮਾਡਲ ਦੀ, ਆਰਥਿਕ ਤੌਰ ਤੇ ਜਿਹੜਾ ਪਛੜਿਆ ਹੋਇਆ ਉਸ ਦੀ ਮਦਦ ਕਿਵੇਂ ਹੋ ਸਕਦੀ ਹੈ, ਕਿਉਂਕਿ ਜੇ ਤੁਸੀਂ ਧਰਮ ਜਾਤ ਪਾਤ ਦੇ ਨਾਂ ਤੇ ਮਦਦ ਕਰਨ ਦਾ ਇੱਕ ਵਾਅਦਾ ਕਰਦੇ ਆ, ਦਾਅਵੇ ਕਰਦੇ ਆ, ਤੇ ਉਦੋਂ ਅਸੀਂ ਆਪਦਾ ਵੋਟ ਬੈਂਕ ਦੇਖਦੇ ਆ। ਸਵਾਲ ਇਹੀ ਹੈ, ਇੱਕ ਛੋਟਾ ਜਿਹਾ ਬ੍ਰੇਕ ਲਵਾਵਾਂਗੇ ਹੋਰ, ਤੇ ਵਾਪਸ ਆ ਕੇ ਇਹ ਸਵਾਲ ਹੋਵੇਗਾ, ਪੰਜਾਬ ਵਿੱਚ ਬਾਕੀ ਸੂਬਿਆਂ ਦੇ ਨਾਲੋਂ ਬਿਜਲੀ ਸਸਤੀ ਕਿਉਂ ਨਹੀਂ ਹੈਗੀ। ਇਹ ਸਵਾਲ ਸਾਰੇ ਪੁੱਛਦੇ ਆ ਕਿ ਪੰਜਾਬ ਦਾ ਜਿਹੜਾ ਇਕਨੋਮਿਕ ਮਾਡਲ ਹੈ, ਜਿਹੜਾ ਪੰਜਾਬ ਦਾ ਜਿਹੜਾ ਅਰਥਚਾਰਾ ਹੈਗਾ, ਕਿ ਉਹ ਇਹਨਾਂ ਸਭ ਚੀਜ਼ਾਂ 'ਤੇ ਟਿਕਿਆ ਹੋਇਆ, ਪੈਟਰੋਲ 'ਤੇ, ਡੀਜ਼ਲ 'ਤੇ, ਬਿਜਲੀ 'ਤੇ, ਇਸ ਤੋਂ ਇਲਾਵਾ ਪੰਜਾਬ ਕੋਲ ਹੋਰ ਕੋਈ ਰਾਹ ਨਹੀਂ ਹੈਗਾ ਗਾ, ਕਿਉਂਕਿ ਪੰਜਾਬ ਵਿੱਚ ਮਾਫੀਆ ਬੜਾ ਸਰਗਰਮ ਹੈਗਾ। ਇਹ ਸਵਾਲ ਅਸੀਂ ਛੱਡ ਜਾਂਦੇ ਹਾਂ, ਪਰ ਮਾਫੀਆ ਵਾਲਾ ਸਵਾਲ ਆ ਜਿਹੜਾ ਬਹੁਤ ਵੱਡਾ ਹੈਗਾ, ਕਿ ਪੰਜਾਬ ਦੇ ਕੋਲ ਆਪਦੇ ਸਰੋਤ ਨਹੀਂ ਹੈਗੇ, ਉਹਨਾਂ ਸਰੋਤਾਂ ਤੋਂ ਅਸੀਂ ਆਮਦਨ ਕਰਕੇ ਬਿਜਲੀ ਆ ਜਿਹੜੀ ਆਮ ਲੋਕਾਂ ਨੂੰ ਸਸਤੀ ਦੇ ਸਕੀਏ, ਕਿ ਪੰਜਾਬ ਇੱਦਾਂ ਕਰ ਸਕਦਾ, ਜਾਂ ਪੰਜਾਬ ਦੀ ਪੋਲਿਟਿਕਸ ਆ ਜਿਹੜੀ ਉਸ ਕੋਲ ਵਿਲ ਪਾਵਰ ਨਹੀਂ ਹੈਗੀ। ਵਾਪਸ ਆ ਰਿਹਾ, ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ, ਅਤੇ ਅਸੀਂ ਆਖਰੀ ਹਿੱਸੇ ਵਿੱਚ ਹਾਂ। ਡਾਕਟਰ ਗਰਗ, ਡਾਕਟਰ ਗਰਗ, ਮੈਂ ਦੋ ਤਿੰਨ ਸਵਾਲ ਲੈ ਲਾਂ ਫਟਾਫਟ ਤੁਹਾਡੇ ਤੋਂ। ਡਾਕਟਰ ਗਰਗ, ਇੱਕ ਤਾਂ ਸਵਾਲ ਇਹ ਹੈ ਸਭ ਤੋਂ ਵੱਡਾ, ਬਾਕੀ ਸੂਬਿਆਂ ਨਾਲੋਂ ਸਾਡੇ ਸੂਬੇ ਵਿੱਚ ਬਿਜਲੀ ਸਸਤੀ ਕਿਉਂ ਨਹੀਂ? ਦੇਖੋ, ਜੇ ਤੁਸੀਂ ਇੱਕ ਇੱਕ ਕਰਕੇ ਪੁੱਛਣਾ ਤਾਂ ਵੀ ਠੀਕ ਹੈ, ਬਾਕੀ ਸੂਬਿਆਂ ਦੇ ਮੁਕਾਬਲੇ ਜਿਹੜਾ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਨੇ। ਪਹਿਲੇ ਮੈਂ ਕਿਹਾ ਵੀ ਜਿਹੜੀ ਅਸੀਂ ਆਪਦੀ ਸਰਕਾਰੀ ਪ੍ਰੋਡਕਸ਼ਨ ਸੀ ਉਹ ਇੰਨੀ ਘਟਾਤੀ, ਅਤੇ ਜਿਹੜੇ ਸਮਝੌਤੇ ਨੇ ਅਸੀਂ ਇੰਨੇ ਨੈਗੇਟਿਵ ਕਰ ਲਏ, ਜਿਹਦੇ ਕਰਕੇ ਅਸੀਂ ਜੇ ਉਹਨੂੰ ਬਿਜਲੀ ਨੂੰ ਹੋਰ ਸਸਤਾ ਕਰਦੇ ਹਾਂ ਤਾਂ ਫਿਰ ਸਾਡਾ ਜਿਹੜਾ ਹੈਗਾ ਸਾਡਾ ਬਜਟ ਹਿੱਟ ਜਾਏਗਾ। ਇੱਕ ਦੂਜੀ ਗੱਲ ਸਾਡੇ 'ਚ ਇਹ ਹੈ, ਉਹਦੇ ਵਾਸਤੇ ਤੁਹਾਨੂੰ ਦੂਜੇ ਤਰ੍ਹਾਂ ਦੇ ਯਤਨ ਕਰਨੇ ਪੈਣਗੇ ਕਿ ਪ੍ਰੋਡਕਸ਼ਨ ਆਪਦੀ ਵਧਾਓ। ਉਹਦੇ ਉੱਤੇ ਜਿਹੜੀ ਬਿਊਰੋਕਰੇਸੀ ਹੈ, ਜਿਹੜੇ ਟੈਕਨੀਕਲੀ ਜਿੰਨਾ ਬਿਜਲੀ ਬੋਰਡ ਦੇ ਇੰਜੀਨੀਅਰ ਜਿੰਨਾ ਮਰਜ਼ੀ ਪਾਵਰ ਫੈਡਰੇਸ਼ਨ ਨੇ ਜ਼ੋਰ ਲਾਇਆ, ਪਰ ਇਹ ਮੰਨਦੇ ਨਹੀਂ ਹੈਗੇ। ਇਲੈਕਟ੍ਰਿਸਿਟੀ ਐਕਟ ਉਹਦੇ 'ਚ ਰਸਤੇ 'ਚ ਰੁਕਾਵਟ ਹੈਗਾ, ਅਸੀਂ ਜਿੰਨਾ ਚਿਰ ਉਸ ਪਾਸੇ ਨੂੰ ਨਹੀਂ ਜਾਂਦੇ ਉਨਾ ਚਿਰ ਅਸੀਂ ਕਦੀ ਕਦੀ ਸਮੱਸਿਆ ਕਰਕੇ ਅਸੀਂ ਚਾਹੇ ਅਨਇੰਪਲੋਇਮੈਂਟ ਕੋਈ ਵੀ ਬਿਜਲੀ ਹੈ, ਐਗਰੀਕਲਚਰ ਹੈ, ਇਹਦਾ ਨਹੀਂ ਕਰ ਸਕਦੇ ਕਿਉਂਕਿ ਸਾਡਾ ਸੂਬੇ ਦੇ ਕੋਲ ਅਧਿਕਾਰ ਕਿੰਨੇ ਕੁ ਨੇ। ਬਾਕੀ ਸੂਬਿਆਂ ਦਾ ਆਲਰੇਡੀ ਕੁਛ ਹੋਇਆ ਹੋਇਆ, ਜਿਵੇਂ ਪੰਜਾਬ ਦਾ ਕੁਛ ਹੋਇਆ, ਜਿਵੇਂ ਐਗਰੀਕਲਚਰ 'ਚ ਪੰਜਾਬ ਨੂੰ ਮਿਲ ਰਹੀਆਂ ਨੇ ਸਬਸਿਡੀਜ਼, ਕਹਿ ਲਓ ਵੀ MSP 2 ਫਸਲਾਂ 'ਤੇ ਐਟਲੀਸਟ, ਬਾਕੀ ਨੂੰ ਤਾਂ ਉਹ ਵੀ ਨਹੀਂ ਮਿਲ ਰਹੀ, ਇਸੇ ਤਰ੍ਹਾਂ ਉਹਨਾਂ ਸੂਬਿਆਂ ਨੂੰ ਕੁਛ ਹੋਰ ਮਿਲ ਰਿਹਾ। ਸੋ ਇਹਦੇ ਵਿੱਚ ਜਿਹੜੀ ਸਾਡੀ ਪੰਜਾਬ ਦੀ ਲੋੜ ਹੈ, ਜੋ ਤੁਸੀਂ ਜਾਣ ਤੋਂ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਕਹਿ ਰਹੇ ਸੀ ਵੀ ਕੀ ਸਾਡੇ ਕੋਲ ਅਲਟਰਨੇਟਿਵ ਕੋਈ ਹੈਗਾ ਹੈ ਆਪਦੀ ਆਮਦਨ ਵਧਾਉਣ ਦਾ, ਆਪਦੇ ਲੋਕਾਂ ਨੂੰ ਖੁਸ਼ਹਾਲ ਕਰਨ ਦਾ, ਉਹਨਾਂ ਨੂੰ ਚੰਗੀ ਸਿਹਤ ਸਿੱਖਿਆ ਵਾਤਾਵਰਨ ਦੇਣ ਦਾ, ਕੀ ਸਾਡੇ ਕੋਲ ਸਰੋਤ ਹੈਗਾ ਕੁਆਲਿਟੀ ਆਫ ਲਾਈਫ ਅੱਛੀ ਕਰਨ ਦਾ, ਜੀਵਨ ਦੀ ਗੁਣਵੱਤਾ ਚੰਗੀ ਹੋਵੇ, ਜੀਵਨ ਦੀ ਪੱਧਤੀ ਉੱਚੀ ਹੋਵੇ, ਕੀ ਇਹ ਹੈਗਾ? ਮੈਂ ਇਹ ਕਹਾਂਗਾ ਵੀ ਸਾਡੇ ਕੋਲ ਹੈਗਾ। ਉਹਦੇ ਵਿੱਚ ਇੱਕ ਤਾਂ ਹੈਗਾ ਵੀ ਐਗਰੀਕਲਚਰ 'ਚ ਅਸੀਂ ਜਿਹੜਾ ਅਸੀਂ ਮਾਡਰਨ ਲੈ ਕੇ ਆਉਂਦੇ ਹਾਂ, ਅਸਲ 'ਚ ਅਸੀਂ ਆਊਟ ਆਫ ਬਾਕਸ, ਜਿਹਨੂੰ ਕਹਿੰਦਾ ਅਸੀਂ ਲਕੀਰ ਅਤੇ ਫਕੀਰ ਹਾਂ, ਅੰਗਰੇਜ਼ੀ 'ਚ ਉਹਨੂੰ ਕਹਿੰਦੇ ਆਊਟ ਆਫ ਬਾਕਸ ਨਹੀਂ ਸੋਚਦੇ, ਅਸੀਂ ਲਕੀਰ ਦੇ ਫਕੀਰ ਬਣ ਕੇ ਜੋ ਵੈਸਟਰਨ ਮਾਡਲ ਆਉਂਦਾ ਉਹਦੇ ਹਿਸਾਬ ਨਾਲ ਕਹਿੰਦੇ ਹਾਂ ਵੀ ਕਿਸਾਨ ਆਹ ਕਰ ਲਏ, ਕਿਸਾਨ ਡਾਇਵਰਸੀਫਿਕੇਸ਼ਨ ਕਰ ਲਏ, ਫਲਾਣਾ ਕਰ ਲਏ। ਅਸੀਂ ਕਿਸਾਨ ਦੇ ਉੱਤੇ ਨਿਰਭਰ, ਜਿਹੜੀ 60% ਸਾਡੀ ਆਬਾਦੀ ਹੈ, 60% ਜੋਬ ਨੇ, 35% ਡਾਇਰੈਕਟ ਜਿਹੜੇ ਜੋਬ ਨੇ ਉਹ ਐਗਰੀਕਲਚਰ 'ਚ ਮਿਲਦੇ ਨੇ, ਡਾਇਰੈਕਟ ਕਿਸਾਨ ਨੇ, ਉਹਦੇ 'ਚ ਮਜ਼ਦੂਰ ਨੇ 19.5 ਲੱਖ ਕਿਸਾਨ ਹੈ, 16.5 ਲੱਖ ਮਜ਼ਦੂਰ ਹੈ, ਖੇਤ ਮਜ਼ਦੂਰ। ਫਿਰ ਜਿਹੜੇ ਉਹਦੇ ਨਾਲ ਇਨਡਾਇਰੈਕਟ ਜੋਬ ਮਿਲਦੇ ਨੇ, ਟਰਾਂਸਪੋਰਟ ਵਾਲਿਆਂ ਨੂੰ, ਰੇਹੜੀ ਵਾਲਿਆਂ ਨੂੰ, ਰਿਕਸ਼ੇ ਵਾਲਿਆਂ ਨੂੰ, ਢਾਬਿਆਂ ਵਾਲਿਆਂ ਨੂੰ, ਮੰਡੀਆਂ 'ਚ ਮਨੀਮਾਂ ਨੂੰ, ਪੱਲੇਦਾਰਾਂ ਨੂੰ, ਚਰਾਈ ਵਾਲਿਆਂ ਨੂੰ, ਭਰਾਈ ਵਾਲਿਆਂ ਨੂੰ, ਇਹ ਜਿਹੜੇ ਨੇ, ਈਵਨ ਮੈਂ ਤਾਂ ਕਹਾਂਗਾ ਕੁਛ ਸੈਲਰਾਂ ਦੇ ਵਿੱਚ ਅਤੇ ਆਟਾ ਚੱਕੀਆਂ ਦੇ ਵਿੱਚ ਜਿਹੜੇ ਜੋਬ ਮਿਲਦੇ ਨੇ, ਇਹ ਸਾਰੇ ਐਗਰੀਕਲਚਰ ਦੇ ਉੱਤੇ ਡਿਪੈਂਡੈਂਟ ਨੇ। ਇੱਕ ਤਾਂ ਇਹ ਹੈ, ਜੇ ਅਸੀਂ ਐਗਰੀਕਲਚਰ ਨੂੰ ਆਪਦੀ ਨੂੰ ਸੁਧਾਰੀਏ, ਐਗਰੀਕਲਚਰ ਸਟੇਟ ਦਾ ਸਬਜੈਕਟ ਆ, ਉਹਦੇ 'ਤੇ ਪ੍ਰੋਪਰ ਲੜਾਈ ਕਰੀਏ, ਥੋੜ੍ਹੀ ਜਿਹੀ ਲੜਾਈ ਕਰੀਏ ਇਸ ਵਾਰੀ ਸਰਕਾਰ ਨੇ, ਮੈਂ ਐਵੇਂ ਕਹਿੰਦਾ, ਸਰਕਾਰ ਨੇ ਕਿਹਾ ਵੀ ਇਹ ਸਾਡਾ ਹੱਕ ਸੀ, ਸਰਕਾਰ ਨੇ ਜਿਹੜੇ 3 ਬਿੱਲ, ਪੰਜਾਬ ਸਰਕਾਰ ਸੀ ਪਹਿਲੀ ਜਿਹਨੇ 3 ਬਿੱਲਾਂ ਦਾ ਲਿਆਂਦਾ, ਔਰ 115 MLA ਇਕੱਠੇ ਹੋ ਗਏ ਵੀ ਹਾਂ ਜੀ ਠੀਕ ਆ, ਸਾਰੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ ਵੀ ਇਹ ਬਿੱਲ ਤਾਂ ਗਲਤ ਨੇ। ਇਹ ਗੱਲ ਛੋਟੀ ਨਹੀਂ ਸੀ, ਇਹ ਕਹਿਣਾ ਸੀ, ਇੱਕ ਅਸਰਟ ਕਰਨਾ ਸੀ, ਪਰ ਉਸ ਨੂੰ ਅੱਗੇ ਨਹੀਂ ਲੈ ਕੇ ਗਏ, ਜਿਹੜੀ ਗੱਲ ਨੂੰ ਅਸਰਟ ਕਰਨ ਨੂੰ ਅੱਗੇ ਲੈ ਕੇ ਜਾਣਾ ਸੀ। ਪੰਜਾਬ ਦੀ ਨਜਾਤ ਅੱਜ ਕੋਈ ਕਹੇ ਨਾ ਕਰਜ਼ਾ ਲੈ ਕੇ ਹੋਣੀ ਆ, ਨਾ ਇੱਕ ਦੂਜੇ ਦੀ ਪੱਗ ਉਛਾਲ ਕੇ ਹੋਣੀ ਆ, ਮੈਂ ਕਹਾਂਗਾ ਇੱਕ ਦੂਜੇ ਨੂੰ ਬਲੇਮ ਕਰਕੇ ਹੋਣੀ ਹੈ, ਨਾ ਇਹਦੀ ਇਹ ਕਹਿ ਕੇ ਵੀ ਲੋਕ ਹੀ ਮਾੜੇ ਨੇ ਇਹ ਕਹਿ ਕੇ ਹੋਣੀ ਹੈ, ਨਾ ਵੀ ਹੁਣ ਅਸੀਂ ਕੀ ਕਰੀਏ ਪੁਰਾਣਿਆਂ ਨੇ ਖਰਾਬ ਕਰਤਾ ਇਹ ਕਹਿ ਕੇ ਹੋਣੀ ਹੈ, ਇਹਦੀ ਕਿਵੇਂ ਨਜਾਤ ਹੋਣੀ ਹੈ, ਨਾ ਇਹਦੀ ਕੱਲੀ ਇੰਡਸਟਰੀ ਨੇ ਕਰਨੀ ਹੈ, ਨਾ ਇਹਦੀ ਕੱਲੀ ਕਰਪਸ਼ਨ ਦੂਰ ਕਰਨ ਨੇ ਕਰਨੀ ਹੈ, ਨਾ ਇਹਦੀ ਕੱਲੀ ਐਗਰੀਕਲਚਰ ਦੇ ਸੁਧਾਰ ਨੇ ਕਰਨੀ ਹੈ, ਇਹ ਸਾਨੂੰ ਸਾਰਾ ਮਿਲ ਗੋਭਾ ਕਰਨਾ ਪਏਗਾ। ਮਿਲ ਗੋਭੇ ਦੇ ਵਿੱਚ
ਚਾਹੇ ਸਾਡਾ ਰੇਤਾ ਵੱਜ ਗਿਆ। ਹਾਲਾਂਕਿ ਉਹਦੀ ਬੜਾ ਆਊਟ ਆਫ ਪ੍ਰਪੋਰਸ਼ਨ ਅਸੀਂ ਕਈ ਵਾਰੀ ਗੱਲਾਂ ਪੁੱਟ ਕਰ ਦਿੰਦੇ ਹਾਂ, ਜਿਵੇਂ ਕਹੋ ਤੁਸੀਂ ਜੋ ਸਵਿਸ ਬੈਂਕਾਂ 'ਚ ਇੰਨਾ ਪੈਸਾ ਪਿਆ 15-15 ਲੱਖ ਤੁਹਾਡੇ ਖਾਤੇ ਆ ਜੂਗਾ, ਅੱਜ ਤੱਕ ਕੋਈ ਸਰਕਾਰ ਸਾਬਤ ਕਰ ਦੇ ਵੀ ਇੰਨਾ ਜ਼ਿਆਦਾ ਪੈਸਾ ਸਵਿਸ ਬੈਂਕਾਂ 'ਚ ਹੈਗਾ ਵੀ ਹੈ। ਜਿਹਨਾਂ ਕੋਲ ਹੈਗਾ ਇਹ ਅਮਾਨਿਆ ਅਡਾਨੀਆਂ ਕੋਲ ਉਹਨੂੰ ਤਾਂ ਅਸੀਂ ਗੱਲ ਹੀ ਨਹੀਂ ਕਰਦੇ, ਅਸੀਂ ਲੋਕਾਂ ਦਾ ਧਿਆਨ ਭੜਕਾਉਂਦੇ ਹਾਂ। ਸੋ ਇਸੇ ਤਰ੍ਹਾਂ ਹੀ ਰੇਤਾ ਬਜਰੀ 'ਚੋਂ ਕਾਫੀ ਆਮਦਨ ਹੋ ਸਕਦੀ ਆ, ਪਰ ਜੇ ਕੋਈ ਕਹੇ ਰੇਤਾ ਬਜਰੀ 'ਤੇ ਬਜਟ ਚੱਲ ਜੂਗਾ ਤਾਂ ਔਖਾ ਹੈ। ਸ਼ਰਾਬ ਦੇ ਵਿੱਚੋਂ ਆਮਦਨ ਵੱਧ ਸਕਦੀ ਹੈ ਜੇ ਆਪ ਵਿੱਚ ਤਾਮਿਲਨਾਡੂ ਦਾ ਮਾਡਲ ਹੈ ਸਾਡੇ ਸਾਹਮਣੇ, ਉਹ ਇਹਨਾਂ ਨੇ ਲਾਗੂ ਨਹੀਂ ਕਰਿਆ। ਨਵਜੋਤ ਸਿੰਘ ਸਿੱਧੂ ਨੇ ਕਿਹਾ ਵੀ ਸੀ ਇਹ ਨਹੀਂ ਮੰਨੇ ਉਹਦੇ ਨਾਲ ਰੁਜ਼ਗਾਰ ਵੀ ਜ਼ਿਆਦਾ ਬਿਹਤਰ ਮਿਲਣਗੇ, ਮਿਲ ਸਕਦਾ, ਪਰ ਕਿੰਨਾ ਕਹੂਗਾ? 6,500 ਕਰੋੜ ਰੁਪਇਆ ਰੈਵਨਿਊ, 7,000 ਕਰੋੜ ਰੁਪਇਆ ਰੈਵਨਿਊ ਸ਼ਰਾਬ ਦਾ ਹੁਣ ਹੋਣ ਲੱਗਿਆ ਪਿਛਲੇ ਇੰਨਾ ਸਾਲਾਂ 'ਚ, 10-20 ਗੁਣਾ ਨਾ 100 ਗੁਣਾ ਹੋ ਕੇ, ਤਕਰੀਬਨ 70 ਗੁਣਾ ਹੋ ਕੇ, 90 ਲੱਖ ਤੋਂ 90 ਕਰੋੜ ਤੋਂ। ਅਤੇ ਸਾਡਾ ਬਜਟ ਤਾਂ ਹੈਗਾ 2,50,000 ਕਰੋੜ ਦਾ, 1,75,000 ਕਰੋੜ ਦਾ, 1,78,000, 1,78,000 ਕਰੋੜ ਦੇ ਬਜਟ ਦੇ ਵਿੱਚ 7,000 ਕਰੋੜ ਰੁਪਇਆ ਕਿਆ ਹੈ? ਲੋਕ ਰੌਲਾ, ਇਹ ਤਾਂ ਜੀ ਸ਼ਰਾਬ ਤੋਂ ਹੀ ਪੈਸਾ ਕਮਾਈ ਜਾਂਦਾ, ਬਈ ਸ਼ਰਾਬ ਤੋਂ ਰੁਪਈਏ 7,000 ਕਰੋੜ ਆਉਣਾ, 1,78,000 ਕਰੋੜ ਦਾ ਤੁਹਾਡਾ ਬਜਟ ਹੈ। ਇਹਨੂੰ ਜਦ ਅਸੀਂ ਇਸ ਤਰੀਕੇ ਨਾਲ ਨਹੀਂ, ਸੋ ਰੈਵਨਿਊ 95 ਪਿਛਲੇ ਸਾਲ 95,000 ਕਰੋੜ ਰੁਪਇਆ ਰੈਵਨਿਊ ਇਕੱਠਾ ਕਰਨਾ ਸੀ, ਹੋਇਆ 81,000 ਕਰੋੜ ਹੈ। ਹੁਣ ਉਹ 81,000 'ਚ ਸ਼ਰਾਬ ਦਾ ਅੰਦਰ 5-6,000 ਕਰੋੜ ਹੀ ਸੀ। ਸੋ ਸਾਨੂੰ ਇੱਦਾਂ ਡਾਟੇ ਨਾਲ ਦੇਖਣਾ ਪਊਗਾ ਵੀ ਇਹ ਅਸੀਂ ਆਹ ਕਿੱਥੋਂ ਲਿਆ ਪੈਸਾ। ਇੱਦਾਂ ਹੀ ਸਾਡੇ ਜਿਹੜੇ ਬਾਕੀ ਸਰੋਤ ਨੇ, ਚਾਹੇ ਜੰਗਲਾਤ ਹੈ, ਚਾਹੇ ਸਾਡੀ ਆਪਣਾ ਜਿਹੜਾ ਹੈਗਾ ਕਦੋਂ ਵੀ ਜਿਹੜੇ ਮਾਫੀਆ ਬਣੇ ਹੋਏ ਨੇ, ਐਜੂਕੇਸ਼ਨ ਹੈ, ਹੈਲਥ ਹੈ, ਉਹਦੇ ਵਿੱਚ ਜਿੱਥੇ ਜਿੱਥੇ ਮਾਫੀਆ ਬਣੇ ਹੋਏ ਨੇ, ਜੰਗਲ ਸਾਡੇ ਖਰੀਦਾ ਲੁਧਿਆਣੇ, ਤੁਹਾਨੂੰ ਪਤਾ ਕਿੱਡਾ ਵੱਡਾ ਰੌਲਾ ਪਿਆ ਹੋਇਆ, ਇੱਕ ਪਾਸੇ 'ਚ ਕਹਿੰਦਾ ਜੰਗਲ ਲਾਓ, ਦੂਜੇ ਪਾਸੇ ਲੁਧਿਆਣੇ 'ਚ ਰੌਲਾ ਪਿਆ ਹੋਇਆ, ਫਰੀਦਕੋਟ ਸ਼ੂਗਰ ਮਿਲ ਦਾ ਰੌਲਾ ਪਿਆ, ਜੀਰਾ ਸ਼ੂਗਰ ਮਿਲ ਦਾ ਰੌਲਾ ਪਿਆ, ਹੋਰ ਬੜੇ ਰੌਲੇ ਆ। ਐਗਜੈਕਟਲੀ, ਹਾਂ, ਉਹ ਸ਼ੂਗਰ ਮਿਲ ਤੋਂ ਸਾਰੇ ਦਰਖਤ ਵੱਧ 'ਚ। ਸੋ ਸਾਨੂੰ ਜਿਹੜੇ ਸਾਡੇ ਕੋਲ ਸਰੋਤ ਨੇ ਉਹਦੀ ਮੈਪਿੰਗ ਕਰਕੇ ਅਸੀਂ ਉਹਦੇ ਨਾਲ ਕਰ ਸਕਦੇ ਹਾਂ, ਸਾਡੇ ਕੋਲ ਸਟਰੈਂਥ ਸਭ ਤੋਂ ਜ਼ਿਆਦਾ ਇਸ ਮਾਮਲੇ 'ਚ, ਪਰ ਅਸੀਂ ਕਰ ਨਹੀਂ ਰਹੇ। ਤੁਸੀਂ ਨਵਜੋਤ ਸਿੰਘ ਸਿੱਧੂ ਦਾ ਜ਼ਿਕਰ ਕਰ ਲਿਆ, ਮੈਂ ਇੱਕ ਸਵਾਲ ਲੈਣਾ ਨਵਜੋਤ ਸਿੰਘ ਸਿੱਧੂ ਦਾ ਛੋਟਾ ਜਿਹਾ। ਸਿੱਧੂ ਸਾਹਿਬ ਨੂੰ ਇਹ ਕਹਿੰਦੇ ਸੀ ਬਿਜਲੀ ਮਹਿਕਮਾ ਲੈ ਲਓ, ਸਿੱਧੂ ਸਾਹਿਬ ਬਿਜਲੀ ਮਹਿਕਮਾ ਲੈ ਕੇ PPA ਰਿਵਿਊ ਕਰ ਸਕਦੇ ਸੀਗੇ, ਸਿੱਧੂ ਸਾਹਿਬ ਦੇ ਜੇ ਕੋਲੇ ਵਿਲ ਪਾਵਰ ਹੈਗੀ ਹੈ ਕਿ ਬਿਜਲੀ ਦੇ ਰੇਟ ਉਹ ਘਟਾ ਸਕਦੇ ਸੀਗੇ। ਦੇਖੋ ਜਿੱਥੋਂ ਤੱਕ ਸਵਾਲ ਹੈ, ਮੈਨੂੰ ਉਹ ਇਮਾਨਦਾਰ ਨੇ, ਉਹ ਤਿਆਗ ਵੀ ਕਰ ਸਕਦੇ ਨੇ ਇੱਕ ਲੈਵਲ ਤੱਕ, ਕਿਉਂਕਿ ਵੱਡਾ ਉਹਦਾ ਲੈਣਾ ਹੋਵੇ, ਕਈ ਤਾਂ ਹੁੰਦੇ ਨੇ ਵੀ ਛੋਟਾ ਵੀ ਰੱਖੋ ਅਤੇ ਵੱਡਾ ਹੋਰ ਮੰਗ ਲਓ, ਇੱਕ ਜਿਹੜਾ ਲਿਆ ਪਿੱਛੇ ਹੱਥ ਕਰ ਲਓ, ਅਗਲਾ ਹੋਰ ਮੰਗ ਲਓ, ਪਿਛਲੇ ਨੂੰ ਕੁੱਤਾ ਚੁੱਕੇ ਰਹੇ ਜੇ ਅਗਲਾ ਮਿਲੇ ਨਾ, ਉਹ ਇਹ ਜਿਹੀ ਨਹੀਂ, ਉਹ ਛੱਡ ਦਿੰਦੇ ਨੇ ਪਿਛਲਾ, ਕਹਿੰਦੇ ਕੋਈ ਨਹੀਂ ਛੱਡਿਆ, ਘੱਟੋ ਘੱਟ ਕੁੱਤਾ ਹੱਥ ਨਹੀਂ ਵੱਢੇਗਾ। ਸੋ ਉਸਦੇ ਵਿੱਚ ਕੀ ਹੈ ਕਿ ਉਹਨਾਂ 'ਚ ਕੰਸਿਸਟੈਂਸੀ ਨਹੀਂ, ਉਹ 2 ਮਹੀਨੇ ਅੰਦਰ ਵੜ ਜਾਂਦੇ ਨੇ, ਸਿਆਸਤਦਾਨ ਜਿਹੜਾ ਅੰਦਰ ਵੜ ਕੇ ਰਹਿ ਗਿਆ। ਕੈਪਟਨ 'ਤੇ ਦੋਸ਼ ਕਿਉਂ ਲੱਗ ਰਹੇ ਨੇ? ਕੈਪਟਨ ਬੜਾ ਬੋਲਡ ਜਿਹੜਾ ਹੈਗਾ ਸਿਆਸਤਦਾਨ ਹੈ, ਅਸੀਂ ਕੋਈ ਗੱਲ ਨਹੀਂ ਹੈ, ਕੋਈ ਦੋ ਰਾਏ ਨਹੀਂ ਇਹਦੇ 'ਚ, ਪਰ ਇਹ ਵੀ ਹੁਣ ਜਾ ਕੇ ਬੈਠ ਜਾਂਦੇ ਨੇ ਵੀ ਉਹ ਤਾਂ ਫਾਰਮ 'ਚ ਹੀ ਰੁਕੇ ਹੋਏ ਨੇ ਜੀ, MLA ਨੂੰ ਨਹੀਂ ਮਿਲਦੇ ਜੀ, ਮਿਨਿਸਟਰਾਂ ਨੂੰ ਨਹੀਂ ਮਿਲਦੇ ਜੀ। ਜਦ ਤੁਸੀਂ ਸਿਆਸਤ ਦੇ ਵਿੱਚ ਲਗਾਤਾਰ ਕੰਮ ਕਰਨਾ ਪੈਂਦਾ, ਮੇਰਾ ਵੀ ਕਿੱਤਾ ਉਹੋ ਜਿਹਾ ਹੀ ਆ, ਜਿਹੜਾ ਡਾਕਟਰ ਲਗਾਤਾਰ ਮਰੀਜ਼ 'ਚ ਪਹਿਰਾ ਨਹੀਂ ਦਿੰਦਾ, ਉਹ ਮਰੀਜ਼ ਨੂੰ ਬਚਾ ਨਹੀਂ ਸਕਦਾ ਸੀਰੀਅਸ ਨੂੰ। ਸੀਰੀਅਸ ਮਰੀਜ਼ ਨੂੰ ਬਚਾਉਣ ਵਾਸਤੇ ਉਹ ਜਦ ਘਰੇ ਬੈਠਾ ਹੁੰਦਾ, ਉਦੋਂ ਵੀ ਉਹਦੇ ਦਿਮਾਗ 'ਚੋਂ ਮਰੀਜ਼ ਹੁੰਦਾ ਵੀ ਉਹਦਾ ਕੀ ਕਰਨਾ, ਉਹ ਇੰਸਟਰਕਸ਼ਨਾਂ ਦਿੰਦਾ ਫੋਨ 'ਤੇ ਵੀ ਆਹ ਨਹੀਂ ਆਹ ਕਰ ਦਿਉ, ਪੁੱਛਦਾ। ਸੋ ਸਾਡੇ ਜੇ ਦੋਨੇ ਸਿਆਸਤਦਾਨ, ਜੇ ਅਸੀਂ ਨਵਜੋਤ ਸਿੱਧੂ ਵੀ ਦੇਖੀਏ, ਇਹ ਨਾ ਪਿਛਲੇ ਸਮੇਂ ਦੇ ਵਿੱਚ ਆਹ ਜਿਹੜੀ ਆਹ ਸਰਕਾਰ ਆਈ ਹੈ, ਇਹ 'ਚ ਇੱਧਰ ਵੜ ਗਿਆ, ਇੱਧਰ ਵੜ ਗਏ, ਇਹ ਕਰਿਆ। ਦੂਜੀ ਗੱਲ ਇਹ ਕਹਿਣਾ ਕਿ ਜੋ ਉਹਨੂੰ ਬਿਜਲੀ ਮਹਿਕਮਾ ਮਿਲ ਜਾਂਦਾ ਉਹਦਾ ਕੁਛ, ਤੁਸੀਂ ਕੈਬਨਿਟ ਦੀ ਟੋਟਲ ਇਕੱਠੀ ਜ਼ਿੰਮੇਵਾਰੀ ਹੁੰਦੀ ਹੈ, ਕੈਬਨਿਟ ਦੀ ਕਲੈਕਟਿਵ ਜ਼ਿੰਮੇਵਾਰੀ ਹੈ, ਜਿਹਨੂੰ ਆਪਾਂ ਮੰਤਰੀ ਪ੍ਰੀਸ਼ਦ ਕਹਿੰਦੇ ਹਾਂ, ਇਕੱਲਾ ਇਕੱਲਾ ਉਹਦੇ 'ਚ ਬਹੁਤ ਜ਼ਿਆਦਾ ਕੰਮ ਨਹੀਂ ਕਰ ਸਕਦਾ, ਇਹ ਵੀ ਮੈਂ ਤੁਹਾਨੂੰ ਦੱਸਦਾ। ਮੰਤਰੀ ਜਿੰਨਾ ਮਰਜ਼ੀ, ਇਹ ਠੀਕ ਹੈ ਕੋਈ ਤਕੜਾ ਮੰਤਰੀ ਹੁੰਦਾ ਉਹ ਮੰਤਰੀ ਮੰਡਲ 'ਚ ਆਪਦੀ ਗੱਲ ਪਾਸ ਕਰਾ ਜਾਂਦਾ, ਜਿੱਥੇ ਕੋਈ ਵਿਰੋਧੀ ਹੋਵੇ ਮੰਤਰੀ ਉਹਦਾ ਤਾਂ ਜੇ ਪਾਸ ਹੋਣਾ ਹੋਵੇ ਤਾਂ ਨਹੀਂ ਪਾਸ ਹੁੰਦਾ। ਨਵਜੋਤ ਸਿੱਧੂ ਜੇ ਮਹਿਕਮਾ ਲੈ ਵੀ ਲੈਂਦਾ, ਉਹਨੂੰ ਬਿਜਲੀ ਦਾ ਸੁਧਾਰ ਕਿਸੇ ਨੇ ਨਹੀਂ ਕਰਨ ਦੇਣਾ ਸੀ, ਇਹ ਮੈਂ ਤੁਹਾਨੂੰ ਅੱਜ ਵੀ ਦੱਸ ਦਿੰਦਾ। ਚਲੋ ਡਾਕਟਰ ਗਰਗ, ਇੱਕ ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਹੈ ਕਿ ਦਿੱਲੀ ਮਾਡਲ ਲਾਗੂ ਹੋਏ ਪੰਜਾਬ 'ਚ, ਸਰ ਬੜਾ ਛੋਟਾ ਜਿਹਾ ਸਵਾਲ ਆ ਮੇਰਾ, ਦਿੱਲੀ ਦੇ ਵਿੱਚ ਬਿਜਲੀ ਦੇ ਸਬਸਿਡੀ ਬਹੁਤ ਵੱਡੇ ਪੱਧਰ 'ਤੇ ਹੈ, ਜਦੋਂ ਦਿੱਲੀ ਦਾ ਮੁਕਾਬਲਾ ਪੰਜਾਬ ਨਾਲ ਕੀਤਾ ਜਾਂਦਾ, ਪੰਜਾਬ ਕਹਿੰਦਾ ਅਸੀਂ ਕਿਸਾਨਾਂ ਨੂੰ ਸਬਸਿਡੀ ਬਹੁਤ ਵੱਡੇ ਪੱਧਰ 'ਤੇ ਦਿੱਤੀ ਹੋਈ ਹੈ, ਸਰ ਜਿਹੜਾ ਦਿੱਲੀ ਮਾਡਲ ਪੰਜਾਬ ਵਿੱਚ ਲਾਗੂ ਹੋ ਸਕਦਾ ਕਿ ਨਹੀਂ ਹੋ ਸਕਦਾ ਸਰ, ਜੇ ਤੁਸੀਂ ਦੋ ਲਾਈਨਾਂ ਵਿੱਚ ਜਵਾਬ ਦੇ ਸਕਦੇ? ਅਸੀਂ ਦੋ ਅਨਇਕੁਅਲ ਨੂੰ, ਜਿਹੜੇ ਦੋ ਗੈਰ ਬਰਾਬਰ ਨੇ ਉਹਨਾਂ ਨੂੰ ਮੁਕਾਬਲਾ ਕਰ ਰਹੇ ਹਾਂ। ਦਿੱਲੀ ਦੀ ਸਾਡੇ 9-2/3 ਪਾਪੂਲੇਸ਼ਨ ਹੈ, ਉਹ ਪਾਪੂਲੇਸ਼ਨ ਅਰਬਨ ਹੈ ਬਹੁਤੀ, ਉਹਦੇ 'ਚ ਰੂਰਲ ਬਹੁਤ ਘੱਟ ਪਾਪੂਲੇਸ਼ਨ ਹੈ, ਉੱਥੇ ਜਿਹੜਾ ਹੈਗਾ ਉੱਥੇ ਰੈਵਨਿਊ ਬਹੁਤ ਜ਼ਿਆਦਾ ਜਨਰੇਟ ਹੁੰਦਾ ਜੇ ਪਾਪੂਲੇਸ਼ਨ ਹੈ ਜਿਸ ਤਰ੍ਹਾਂ ਦੀ, ਜਿੱਥੇ ਉੱਥੇ ਸਾਰੀ ਦੀ ਸਾਰੀ ਜਿਹੜੀ ਆ ਪਰਚੇਜ ਹੋਰ ਟੈਕਸ ਚੋਰੀ ਘੱਟ ਹੈ ਰੈਲੇਟਿਵਲੀ ਉਸ ਤਰੀਕੇ ਨਾਲ ਜੇ ਡੇ ਟੂ ਡੇ ਪਰਚੇਜ ਹੈ। ਸਾਡੇ ਤਾਂ ਐਗਰੀਕਲਚਰ ਐਗਰੇਰੀਅਨ ਇਕੋਨਮੀ ਹੈ, ਦਿੱਲੀ ਦੀ ਇਕੋਨਮੀ ਹੈ ਜਿਹੜੀ ਉਹ ਵਪਾਰ ਦੀ ਇਕੋਨਮੀ ਹੈ, ਇੰਡਸਟਰੀ ਦੀ ਇਕੋਨਮੀ ਹੈ, ਸਾਡੀ ਜਿਹੜੀ ਇਕੋਨਮੀ ਹੈ ਉਹ ਐਗਰੇਰੀਅਨ ਇਕੋਨਮੀ ਹੈ, ਸਾਡੀ ਇੰਡਸਟਰੀ ਕਿੰਨੀ ਕੁ ਹੈ,
ਬਟਾਲੇ ਦੇ ਸਾਰੀ ਮਰੀ ਪਈ ਹੈ ਇੰਡਸਟਰੀ ਜਿਹੜੀ ਉਸਦੀ ਸੀ ਸਟੀਲ ਦੀ ਇੰਡਸਟਰੀ ਹੈ ਨੀ ਆਇਰਨ ਫਾਊਂਡਰੀਜ਼ ਠੀਕ ਜਿਹੜੀ ਸਾਡੀ ਜਲੰਧਰ ਦੀ ਸੀ ਉਹਦਾ ਵੀ ਖੇਡਾਂ ਦਾ ਹਾਲ ਹੈ ਜਲੰਧਰ ਲੁਧਿਆਣਾ ਮੰਡੀ ਗੋਬਿੰਦਗੜ੍ਹ ਹਾਂ ਇੰਨੀਆਂ ਗਾਡਰੀਆਂ ਬੰਦੀਆਂ ਸੀ ਉਹ ਵੀ ਮਰੀ ਪਈ ਹੈ ਇੰਡਸਟਰੀ ਸਾਡੇ ਇੰਡਸਟਰੀ ਹੈ ਨਹੀਂ ਇੰਨੀ ਸੋ ਇਸ ਕਰਕੇ ਸਾਡਾ ਐਗਰੇਰੀਅਨ ਮਾਡਲ ਹੈ ਠੀਕ ਹੈ ਉਹਦਾ ਸਰ ਕੋਈ ਮੁਕਾਬਲਾ ਨਹੀਂ ਠੀਕ ਹੈ ਸਰ ਇੱਕ ਆਖਰੀ ਸਵਾਲ ਕਰਨਾ ਠੀਕ ਹੈ ਇੱਕ ਦੋ ਆਖਰੀ ਸਵਾਲ ਕੈਪਟਨ ਅਮਰਿੰਦਰ ਸਿੰਘ ਦੇ ਫੈਸਲੇ ਨੂੰ 2022 ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ ਸਾਰੇ ਜੋੜਦੇ ਪਏ ਆ ਕੈਪਟਨ ਅਮਰਿੰਦਰ ਸਿੰਘ ਨੂੰ ਕੀ ਜਿਹੜੇ ਝਟਕੇ ਲੱਗਦੇ ਪਏ ਆ ਲੋਕਾਂ ਵੱਲੋਂ ਜਾਂ ਇਹਨਾਂ ਦੇ ਆਪਦੇ ਲੀਡਰਾਂ ਵੱਲੋਂ ਕਿ ਕੈਪਟਨ ਅਮਰਿੰਦਰ ਸਿੰਘ ਇਸ ਝਟਕੇ ਤੋਂ ਬਚ ਜਾਣਗੇ ਦੇਖੋ ਜਿੱਥੋਂ ਤੱਕ ਸਵਾਲ ਹੈ ਅਜੇ ਇਹ ਬੈਲੈਂਸ 'ਚ ਚੱਲ ਰਹੀ ਹੈ ਗੱਲ ਇਹ ਕੈਪਟਨ ਆਪਦੀ ਹਿੰਮਤ ਨਾਲ ਇੰਨੀ ਕੁ ਹਿੰਮਤ ਹੈ ਵੀ ਉਸਦੀ ਇਹ ਲੀਡਰਸ਼ਿਪ ਨਾਲ ਕੀ ਇਹਦਾ ਫੈਸਲਾ ਹੁੰਦਾ ਅਜੇ ਤੱਕ ਕਦੇ ਇੱਕ ਦਾ ਪਲੜਾ ਭਾਰੀ ਹੋ ਜਾਂਦਾ ਕਦੇ ਦੂਜੇ ਦਾ ਅਜੇ ਤੱਕ ਤਾਂ ਨਾ ਜਿਵੇਂ ਪੈਂਡੂਲਮ ਦੀ ਗੇਮ ਚੱਲ ਰਹੀ ਹੈ ਕਦੇ ਉੱਧਰ ਹੋ ਜਾਂਦਾ ਨਹੀਂ ਮੈਂ ਸਰ ਬਿਜਲੀ ਨਾਲ ਜੋੜ ਕੇ ਪੁੱਛ ਰਿਹਾ ਸੀ ਸਰ ਬਿਜਲੀ ਨਾਲ ਜੋੜ ਕੇ ਪੁੱਛ ਰਿਹਾ ਸੀਗਾ ਇਹ ਫਿਊਜ਼ ਦਾ ਜਿਹੜੇ ਸੈੱਟ ਬੈ ਬਿਜਲੀ ਨਾਲ ਜੋੜ ਕੇ ਦੇਖ ਰਿਹਾ ਸੀ ਸਰ ਮੈਂ ਇਹ ਫਿਊਜ਼ ਸੈੱਟ ਬਹਿ ਜਾਣਗੇ ਕੈਪਟਨ ਅਮਰਿੰਦਰ ਸਿੰਘ ਦੇ ਜਿਹੜੇ ਹੁਣ ਉਹਨਾਂ ਨੇ ਤਾਰਾਂ ਜੋੜਨੀਆਂ ਸ਼ੁਰੂ ਕੀਤੀਆਂ ਕੈਪਟਨ ਅਮਰਿੰਦਰ ਸਿੰਘ ਦੇ ਇਸ ਸਟੈਪ ਨੂੰ ਹੈਲਪ ਕਰੇਗਾ ਆਪਦੀ ਤਾਕਤ ਵਧਾਉਣ 'ਚ ਬਿਜਲੀ ਦੀ ਪਾਰਟੀ ਵੀ ਦੇਖੋ ਜੀ ਮੈਂ ਆਹ ਕਰਿਆ ਮੈਂ ਇੰਨੇ ਪਰਸੈਂਟ ਲੋਕਾਂ ਨੂੰ ਬੈਨੀਫਿਟ ਦਿੱਤਾ ਇੰਨੇ ਪਰਸੈਂਟ ਵੋਟ ਜਿਹੜੀ ਸਾਡੇ ਜੇ ਜੇ ਸਾਡੇ ਫੇਵਰ 'ਚ ਨਾ ਹੋਵੇ ਉਲਟ ਨਹੀਂ ਹੋਏਗੀ ਸੋ ਇਹ ਡੈਫੀਨੇਟਲੀ ਉਹ ਕਹੇਗਾ ਜਿਹੜੀ ਬੀਜੇਪੀ ਦੀ ਚਾਲ ਸੀ ਦਲਿਤਾਂ ਨੂੰ ਵੰਡਣ ਦੀ ਮੈਂ ਇਹਨਾਂ ਨੂੰ ਇਕੱਠੇ ਕਰਨ ਦੀ ਉਹ ਕਰੀ ਹੈ ਠੀਕ ਹੈ ਇੱਕ ਆਖਰੀ ਸਵਾਲ ਸਰ ਇਹਦੇ ਨਾਲ ਹੀ ਜੁੜਿਆ ਹੋਇਆ ਇੱਕ ਆਖਰੀ ਸਵਾਲ ਡਾਕਟਰ ਗਰਗ ਜਿਹੜਾ ਹੁਣ ਸਾਡੇ ਕੋਲ ਇਹ ਟੈਰਿਫ ਹੈਗਾ ਉਹ 31 ਮਾਰਚ 2022 ਤੱਕ ਹੈ ਜੋ ਇਹ ਨਵਾਂ ਟੈਰਿਫ ਸਾਡੇ ਕੋਲ ਸਾਡੇ ਸਾਹਮਣੇ ਪਿਆ ਕੀ ਇਹਨਾਂ ਟੈਰਿਫ ਦੇ ਵਿੱਚ ਹੋਰ ਬਦਲਾਅ ਕੀਤਾ ਜਾ ਸਕਦਾ ਇਸ ਦਰਮਿਆਨ ਜਾਂ ਨਹੀਂ ਦੇਖੋ ਇਹ ਲਾ ਤਾਂ ਇਹੀ ਹੈ ਕਿ PSRC ਇੱਕੋ ਵਾਰੀ ਮੀਟਿੰਗ ਕਰਦਾ ਹੈ ਉਹ ਤਾਂ ਜਿਹੜੀ ਪੰਜਾਬ ਸਟੇਟ ਇਲੈਕਟ੍ਰਿਸਿਟੀ ਰੈਗੂਲੇਟਰੀ ਅਥਾਰਟੀ ਹੈ ਉਹਨੇ ਫੈਸਲਾ ਕਰਨਾ ਹੁੰਦਾ ਹੈ ਪਰ ਪੋਲੀਟੀਕਲੀ ਸਾਨੂੰ ਪਤਾ ਹੈ ਅਥਾਰਟੀਆਂ ਜਿੰਨੀਆਂ ਮਰਜ਼ੀ ਹੋਰ ਰਾਹਤ ਦਿੱਤੀ ਜਾ ਸਕਦੀ ਹੈ ਡਾਕਟਰ ਗਰਗ ਹੋਰ ਰਾਹਤ ਦਿੱਤੀ ਜਾ ਸਕਦੀ ਹੈ ਪੰਜਾਬ ਦੇ ਲੋਕਾਂ ਨੂੰ ਫੈਸਲੇ ਕਦੀ ਵੀ ਰਿਵਿਊ ਹੋ ਸਕਦੇ ਹੁੰਦੇ ਨੇ ਉਹਦੇ 'ਚ ਐਡੀ ਵੱਡੀ ਕੋਈ ਗੱਲ ਨਹੀਂ ਹੁੰਦੀ ਜੋ ਵਿਰੋਧੀ ਧਿਰਾਂ ਸਵਾਲ ਕਰਦੀਆਂ ਪਈਆਂ ਕਿ ਕੋਵਿਡ ਦੇ ਕਾਲ ਦੇ ਦੌਰਾਨ 6-7 ਮਹੀਨੇ ਲਈ ਬਿਜਲੀ ਫ੍ਰੀ ਕਰ ਦਿਓ ਪੰਜਾਬ ਵਿੱਚ ਪੋਸੀਬਲ ਹੈ ਨਹੀਂ ਮੈਨੂੰ ਨਹੀਂ ਲੱਗਦਾ ਜੇ ਕੋਵਿਡ ਦੇ ਦੌਰਾਨ ਇੱਦਾਂ ਬਿਜਲੀ ਫ੍ਰੀ ਕਰਨੀ ਹੈ ਤੇ ਫਿਰ ਤਾਂ ਬਹੁਤ ਕੁਝ ਫ੍ਰੀ ਕਰਨਾ ਪਊਗਾ ਚਲ ਫਿਰ ਉਹਦੇ ਨਾਲ ਤੁਸੀਂ ਬਿਜਲੀ ਫ੍ਰੀ ਕਰਨ ਦੀ ਗੱਲ ਕਰਦੇ ਹੋ ਦੁਕਾਨਦਾਰ ਜਿਹੜਾ ਛੋਟਾ ਬਿਲਕੁਲ ਮਰ ਗਿਆ ਉਹਦਾ ਰੋਜ਼ ਹੀ ਕਦੇ ਕਰਫਿਊ ਕਦੇ ਕੁਛ ਨਾਲ ਉਹਦਾ ਦੁਕਾਨਦਾਰ ਤੁਸੀਂ ਦੁਕਾਨਾਂ ਜਾ ਕੇ ਹਾਲ ਪੁੱਛੋ ਔਰ ਸਭ ਤੋਂ ਜ਼ਿਆਦਾ ਜਿਹੜੀ ਇੰਪਲਾਇਮੈਂਟ ਹੈ ਜੇ ਪ੍ਰਾਈਵੇਟ ਸੈਕਟਰ ਦੇ ਵਿੱਚ ਉਹ ਵੱਡੀ ਇੰਡਸਟਰੀ ਨਹੀਂ ਦੇ ਰਹੀ ਉਹਦੇ 'ਚ ਸਮਾਲ ਸਕੇਲ ਇੰਡਸਟਰੀ ਦੇ ਰਹੀ ਹੈ ਕਾਟੇਜ ਇੰਡਸਟਰੀ ਦੇ ਰਹੀ ਹੈ ਅਤੇ ਜਿਹੜੀਆਂ ਦੁਕਾਨਾਂ ਨੇ ਦੁਕਾਨਾਂ ਸਭ ਤੋਂ ਜ਼ਿਆਦਾ ਇੰਪਲਾਇਮੈਂਟ ਦੇ ਰਹੀਆਂ ਨੇ ਸੈਲਫ ਇੰਪਲਾਇਮੈਂਟ ਜਿਹੜਾ ਸੋ ਇਸ ਕਰਕੇ ਜੇ ਤੁਸੀਂ ਉਹਨਾਂ ਨੂੰ ਬਲਕਿ ਚਾਹੀਦਾ ਤਾਂ ਇਹ ਸੀ ਜਿਵੇਂ ਬਾਕੀ ਮੁਲਕਾਂ ਨੇ ਕਰਿਆ ਕਿ ਤੁਸੀਂ ਕੋਈ ਨਾ ਕੋਈ ਵੀ 2 ਮਹੀਨਿਆਂ ਵਾਸਤੇ 3 ਮਹੀਨਿਆਂ ਵਾਸਤੇ ਇੰਨੇ ਪੈਸੇ ਹਰੇਕ ਨੂੰ ਦੇ ਦਿਓ ਵੀ ਤਾਂ ਕਿ ਆਪਦਾ ਵਪਾਰ ਚਲਾਉਂਦਾ ਰਹੇ ਆਪਣੀ ਖੇਤੀ ਚਲਾਉਂਦਾ ਰਹੇ ਉਹ ਤਾਂ ਇਹ ਕਰ ਨਹੀਂ ਸਕਦੇ ਇਹਨਾਂ ਕੋਲ ਪੈਸੇ ਨਹੀਂ ਹੈਗੇ ਅਤੇ ਕੇਂਦਰ ਨੇ ਸਾਰਾ ਕੁਛ ਆਪਦੇ ਕੋਲ ਲੈ ਰੱਖਿਆ ਇਹਨਾਂ ਦਾ GST ਵੀ ਪੂਰਾ ਨਹੀਂ ਦੇ ਰਹੇ ਉਹ ਸੋ ਇਸ ਕਰਕੇ ਮੈਨੂੰ ਲੱਗਦਾ ਨਹੀਂ ਹੈ ਕਿ ਵੀ ਟੋਟਲ ਬਿਜਲੀ ਫ੍ਰੀ ਕਰਨ ਨਾਲ ਤਾਂ ਇਹ ਹੈ ਵੀ ਜਿਹੜੀ ਮਾੜੀ ਮੋਟੀ ਬਿਜਲੀ ਪੈਦਾ ਹੁੰਦੀ ਉਹ ਵੀ ਬੰਦ ਹੋ ਜਾਵੇ ਚਲੋ ਟੋਟਲ ਫ੍ਰੀ ਕਰਨ ਦਾ ਕੋਈ ਮਤਲਬ ਨਹੀਂ ਮੇਰੇ ਹਿਸਾਬ ਨਾਲ ਕੋਈ ਮਤਲਬ ਨਹੀਂ ਠੀਕ ਹੈ ਬਹੁਤ ਧੰਨਵਾਦ ਡਾਕਟਰ ਪਹਿਲਾ ਗਰਗ ਤੁਸੀਂ ਬੜਾ ਬੇਵਾਕੀ ਨਾਲ ਰਾਏ ਰੱਖੀ ਹੈ ਇਹ ਸਨ ਡਾਕਟਰ ਪਹਿਲਾ ਗਰਗ ਜਿਨ੍ਹਾਂ ਦੇ ਕੋਲੋਂ ਤੁਸੀਂ ਇਹ ਟੈਰਿਫ ਪਲਾਨ ਵੀ ਸਮਝ ਲਿਆ ਪੋਲੀਟੀਕਲ ਪਲਾਨ ਵੀ ਸਮਝ ਲਿਆ ਪਰ ਸਵਾਲ ਪਬਲਿਕ ਦਾ ਪਬਲਿਕ ਤਾਂ ਕਹਿੰਦੀ ਹੈ ਸਾਨੂੰ ਸਭ ਕੁਛ ਫ੍ਰੀ ਮਿਲ ਜਾਵੇ ਅਤੇ ਸਿਆਸਤਦਾਨ ਚਾਹੁੰਦਾ ਕਿ ਤੁਹਾਡੇ ਪੈਸਿਆਂ ਦੇ ਨਾਲ ਤੁਹਾਨੂੰ ਸਭ ਕੁਛ ਫ੍ਰੀ ਦੇ ਦਿੱਤਾ ਜਾਵੇ ਇਹ ਸਿਆਸਤ ਵੀ ਚਾਹੁੰਦੀ ਹੈ ਪਰ ਵਿਲ ਪਾਵਰ ਕੀ ਕਹਿੰਦੀ ਹੈ ਵਿਲ ਪਾਵਰ ਇਹ ਕਹਿੰਦੀ ਹੈ PPA ਰਿਵਿਊ ਹੋ ਸਕਦੀ ਸੀ ਜੋ ਲੋਕਾਂ ਨਾਲ ਕਮਿਟਮੈਂਟ ਸੀ ਕਿ ਉਹ ਪੂਰੀ ਕੀਤੀ ਜਾ ਸਕਦੀ ਸੀ ਇਸ ਤੋਂ ਪਿਛਲੀ ਸਰਕਾਰ ਨੇ ਜਿਹੜੇ ਸਮਝੌਤੇ ਕੀਤੇ ਆ ਉਹਨਾਂ 'ਤੇ ਸਵਾਲ ਤਾਂ ਚੁੱਕੇ ਜਾ ਰਿਹਾ ਉਹ ਜਿਹੜੀ ਪਿਛਲੀ ਸਰਕਾਰ ਚਲਾਉਣ ਵਾਲੇ ਅੱਜ ਕਹਿੰਦੇ ਆ ਅਸੀਂ ਜਦੋਂ ਵਾਪਸ ਆਵਾਂਗੇ ਤਾਂ ਪਿਛਲੇ ਰੇਟ ਆ ਜਿਹੜੇ ਤੁਹਾਨੂੰ ਦੁਬਾਰਾ ਦੇ ਦਾਂਗੇ ਹੁਣ ਕਿਹਨਾਂ 'ਤੇ ਵਿਸ਼ਵਾਸ ਕੀਤਾ ਜਾਵੇ ਰੇਟ ਕੌਣ ਘਟਾਵੇਗਾ ਤੁਹਾਨੂੰ ਬਿਜਲੀ ਸਸਤੀ ਕੌਣ ਦੇਵੇਗਾ ਇਹ ਤੁਹਾਡੀਆਂ ਬੁਨਿਆਦੀ ਸਹੂਲਤਾਂ ਦੇ ਵਿੱਚ ਆਉਂਦਾ ਪਰ ਜਦੋਂ ਬਿਜਲੀ ਬਿੱਲਾਂ ਦੀ ਗੱਲ ਆਉਂਦੀ ਆ ਠੀਕ ਹੈ ਇਹਦੇ ਵਿੱਚ ਕੀਮਤਾਂ ਘਟਾਈਆਂ ਗਈਆਂ ਪਰ ਡਾਕਟਰ ਗਰਗ ਨੇ ਜੋ ਸਾਨੂੰ ਸਮਝਾਇਆ ਮੈਨੂੰ ਉਹ ਤੋਂ ਇੰਨਾ ਕੁ ਸਮਝ ਆਇਆ ਹਜੇ ਸਿਰਫ ਹਨੇਰਾ ਹੀ ਆ ਚਾਨਣ ਆਉਣਾ ਬਾਕੀ ਹੈ ਬਹੁਤ ਧੰਨਵਾਦ